जस्टी भी देख रहे हो तुसीं, मैं केपी सिंह टू द पॉइंट विद सब का स्वागत करता है। खेती कानून ते सियासत ने खलारा इन्ना क वधा दिता कि हुण किसान अंदोलन दे विचाले सवाल उठने शुरू हो गया कि किसान अंदोलन हुण किहड़े पासे चल रहा है। पर किसान कहिंदे आ साडा अंदोलन आपदी लीह ते आ, पर उन्हां नूं ट्रैक छड्डने पै रहे आ, रेल ट्रैक छड्डने पै रहे आ, किस दे कहिंदे छड्डने पै रहे आ, कदों तक छड्डने पै रहे आ, सवाल बहुत सारे आ। पर जिवें खेती कानून ते सियासी खलारा पिया होया, इस दे विचाले सवाल यही बनता है कि किहड़े ट्रैक ते सियासत। ਵੱਡਾ ਸਵਾਲ ਇਸ ਡਿਬੇਟ ਵਿੱਚ ਜਿਹੜਾ ਅਸੀਂ ਰੱਖਿਆ ਉਹ ਇਹ ਪੁੱਛਾਂਗੇ ਕਿ ਖੇਤੀ ਕਾਨੂੰਨਾਂ 'ਤੇ ਵਧਿਆ ਸਿਆਸੀ ਖਿਲਾਰਾ ਕਿਸਾਨ ਸੰਘਰਸ਼ ਨੂੰ ਕਿੱਥੇ ਲਿਜਾਏਗਾ। ਇਸ ਸਵਾਲ 'ਤੇ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਪ੍ਰੋਫੈਸਰ ਮਨਜੀਤ ਸਿੰਘ ਬਹੁਤ ਸਵਾਗਤ ਹੈ ਸਰ ਤੁਹਾਡਾ। ਹਰਦੀਪ ਸਿੰਘ ਕਿੰਗਰਾ ਕਾਂਗਰਸ ਦੇ ਬੁਲਾ ਰਹੇ ਆ, ਦਿਆਲ ਸੋਢੀ ਭਾਰਤੀ ਜਨਤਾ ਪਾਰਟੀ ਦੇ ਬੁਲਾ ਰਹੇ ਆ, ਸਤਿ ਸ਼੍ਰੀ ਅਕਾਲ ਜੀ, ਦਿਨੇਸ਼ ਚੱਡਾ ਜੀ ਆਮ ਆਦਮੀ ਪਾਰਟੀ ਦੇ ਬੁਲਾ ਰਹੇ ਆ, ਸਾਰੇ ਮਹਿਮਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਸਰ। ਪ੍ਰੋਫੈਸਰ ਮਨਜੀਤ ਸਿੰਘ ਸਰ, ਤੁਹਾਡੇ ਤੋਂ ਸ਼ੁਰੂ ਕਰਨਾ ਚਾਹੂੰਗਾ ਸਰ। ਸਰ, ਸਿਆਸਤ ਨੇ ਆਪਦਾ ਟਰੈਕ ਦੱਸ ਦਿੱਤਾ, ਬਹੁਤਾ ਕੁਛ ਤੁਹਾਨੂੰ ਪਤਾ। ਮੈਂ ਆਪਦੇ ਸਵਾਲ ਦੇ ਵਿਚਾਲੇ ਥੋੜ੍ਹਾ ਜਿਹਾ ਕੁਛ ਜ਼ਿਕਰ ਕਰ ਦਿੰਦਾ। ਪ੍ਰਸਮਜੀਤ ਸਿੰਘ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ MSP ਦੀ ਗਰੰਟੀ ਦਿਓ। ਕੈਪਟਨ ਅਮਰਿੰਦਰ ਸਿੰਘ ਦਿੱਲੀ ਧਰਨਾ ਲਾ ਕੇ ਕਹਿੰਦੇ ਆ ਕਿ ਰੇਲ ਟਰੈਕ ਆ ਜਿਹੜੇ ਉਹ ਖਾਲੀ ਪਏ ਆ, ਤੁਸੀਂ ਇੱਥੇ ਗੱਡੀਆਂ ਚਲਾ ਸਕਦੇ ਹੋ। ਅਕਾਲੀ ਦਲ ਦੀ ਸਮਝ ਨਹੀਂ ਆ ਰਹੀ ਉਹ ਕਿਹੜੇ ਟਰੈਕ 'ਤੇ ਆ, ਕਿਉਂਕਿ ਅਕਾਲੀ ਦਲ ਕਦੇ ਦਲਿਤਾਂ ਵਾਲੇ ਮੁੱਦੇ 'ਤੇ ਚਲਾ ਜਾਂਦਾ, ਕਦੇ ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਆ ਜਾਂਦੇ, ਕਦੇ ਕਰਤਾਰਪੁਰ ਸਾਹਿਬ ਪਹੁੰਚ ਜਾਂਦੇ ਉਹ। ਅਤੇ BJP ਦੀ ਲਾਈਨ ਬੜੀ ਕਲੀਅਰ ਹੈ, ਇਉਂ ਲੱਗਦਾ ਪਿਆ ਕਿ BJP ਨੇ ਜੋ ਚੀਜ਼ਾਂ ਮਨਾਉਣੀਆਂ ਜਾਂ ਜਿਹੜੀ ਚੀਜ਼ 'ਤੇ ਉਹ ਅੜੇ ਹੋਏ ਆ, ਜਿੱਦ ਪਾਲੀ ਹੋਈ ਆ, ਉਸ ਚੀਜ਼ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ। ਪ੍ਰਸਮਜੀਤ ਸਿੰਘ। ਹਾਂ, ਕਿਪ ਸਿੰਘ, ਚੰਗਾ ਕੀਤਾ ਤੁਸੀਂ ਇਲੈਬੋਰੇਟ ਕਰਤਾ ਆ, ਇਹ ਗੱਲ ਠੀਕ ਆ। ਸਿਆਸਤ ਨੂੰ, ਪੰਜਾਬ ਦੀ ਨੂੰ ਜਿਸ ਤਰੀਕੇ ਨਾਲ ਇੱਕ ਯੂਨਾਈਟਿਡ ਚਿਹਰਾ, ਇਕੱਠਾ ਚਿਹਰਾ ਦੇਣਾ ਚਾਹੀਦਾ ਸੀਗਾ, ਉਹ ਅਸੀਂ ਨਹੀਂ ਦੇ ਪਾ ਰਹੇ। ਜਣੀ ਬੜੀ ਹੈਰਾਨੀ ਦੀ ਗੱਲ ਆ ਕਿ ਪਾਰਟੀਆਂ ਨਾਲੋਂ ਜਿਹੜੀਆਂ ਇੰਨੀਆਂ ਆਪਣੇ ਆਪ ਨੂੰ ਸਿਆਣਪ ਦਾ ਭੰਡਾਰ ਸਮਝਦੀਆਂ, ਕਿਸਾਨ ਜ਼ਿਆਦਾ ਸਿਆਣੇ ਆ, ਜ਼ਿਆਦਾ ਵਧੀਆ ਰਾਜਨੀਤੀ ਕਰ ਰਹੇ ਆ, ਜ਼ਿਆਦਾ ਢੰਗ ਨਾਲ ਇੰਨੀ ਦੇਰ ਤੱਕ ਇੱਕ ਬਿਨਾਂ ਕਿਸੇ ਦੇ ਢੇਮ ਵੀ ਮਾਰਿਆ, ਬਿਨਾਂ ਕੋਈ ਮਾੜੀ ਜੀ ਕਿਸੇ ਨੂੰ ਮੌਕਾ ਦਿੱਤਿਆਂ ਆਪਣਾ ਮਜ਼ਾਰੇ ਧਰਨੇ ਸਾਰਾ ਪੰਜਾਬ ਦਾ ਚੱਕਾ ਜਾਮ ਉਹਨਾਂ ਨੇ ਤੇ ਪਿਛਲੇ 2 ਮਹੀਨਿਆਂ ਤੋਂ ਕੀਤਾ। ਪਰ ਇਹ ਜਿਹੜੇ ਬਾਹਰ ਨਿਕਲ ਗਏ ਸਿਆਸਤ ਤੋਂ, ਅਸਲੀ ਗੱਲ KP ਸਿੰਘ, ਇੱਕ ਗੱਲ ਸਾਫ਼ ਹੋ ਗਈ ਆ, ਇਸ ਵੇਲੇ ਸੱਤਾ ਲੋਕਾਂ ਕੋਲ ਆ, ਇਹਨਾਂ ਪਾਰਟੀਆਂ ਕੋਲ ਨਹੀਂ। ਇਹ ਮੰਗਦੀਆਂ ਫਿਰਦੀਆਂ ਕਿ ਸਾਨੂੰ ਲਾਗੇ ਲੱਗਣ ਦਿਓ, ਸਾਨੂੰ ਕੁਛ ਕਰਨ ਦਿਓ, ਸਾਡੀ ਵੀ ਸੁਣ ਲਓ। ਉਹ ਡਾਂਗਾਂ ਚੁੱਕ ਕੇ ਪੈਂਦੇ ਕਿ ਸਾਡੇ ਲਾਗੇ ਨਾ ਆਇਓ, ਅਸੀਂ ਬਹੁਤ ਦੇਖ ਲਿਆ। ਇਹ ਹਾਲਤ ਆ, ਇਸ ਲਈ ਜੋ ਇੱਜ਼ਤ ਇੱਥੇ MLAਆਂ ਦੀ, ਜੋ ਪਾਰਟੀਆਂ ਦੀ, ਪਾਰਟੀਆਂ ਦੇ ਲੀਡਰਾਂ ਦੀ, ਹੂਟਰਾਂ ਦੀ, ਗੱਡੀਆਂ ਦੀ, ਅੱਗੇ ਪਿੱਛੇ ਪੁਲਿਸ ਵਾਲਿਆਂ ਦੀ ਸੀਗੀ, ਉਹ ਇਸ ਵੇਲੇ ਕੋਈ ਇੱਜ਼ਤ ਨਹੀਂ ਇਸ ਵੇਲੇ ਇਸ ਡੇਟ ਦੇ ਵਿੱਚ। ਕਾਰਨ ਕੀ ਆ? ਕਿਉਂਕਿ ਪਾਵਰ ਸ਼ਿਫਟ ਹੋ ਗਈ ਹੈ, ਪਾਵਰ ਇਹਨਾਂ ਦੇ ਹੱਥ 'ਚ ਨਹੀਂ ਰਹੀ। ਅੱਜ ਕਿਸਾਨ ਜੋ ਕਹਿੰਦਾ ਆ ਉਹ ਹੁੰਦਾ, ਜਾਂ ਲੋਕ ਕਹਿੰਦੇ ਆ ਉਹ ਹੁੰਦਾ, ਕਿੱਥੇ ਤੁਸੀਂ ਮੋਰਚਾ ਲਾਉਣਾ ਕਿੱਥੇ ਨਹੀਂ। ਪਰ ਜੋ ਵੀ ਹੈ, ਜਿਹੜਾ ਤੁਹਾਡਾ ਸਵਾਲ, ਮੈਂ ਉਹਦੇ ਤੇ ਬਰੀਫਲੀ ਗੱਲ ਇਹੀ ਕਹਿਣੀ ਚਾਹੁੰਦਾ ਕਿ ਲੋੜ ਇਹ ਸੀ ਇਕੱਠੇ ਹੋ ਕੇ ਦਿੱਲੀ ਵੱਲ ਧਿਆਨ ਦਿੰਦੇ, ਪਰ ਸਾਡੇ ਵੀਰ ਪਰਸੋਂ ਭਗਵੰਤ ਮਾਨ ਹੋਣਾ ਨੇ ਜਾਣੀ ਬਿਆਨ ਜਿਹੜੇ ਦਿੱਤੇ, ਉਹ ਸਾਫ਼ ਸਾਫ਼ ਨਜ਼ਰ ਆਉਂਦਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਤੇ ਪੰਜਾਬ ਦੀ ਸਰਕਾਰ ਵਿਰੁੱਧ ਸੀਗੇ, ਦਿੱਲੀ ਦੀ ਸਰਕਾਰ ਵਿਰੁੱਧ ਨਹੀਂ ਸੀਗੇ। ਅੱਜ ਜਿਹੜਾ ਬਿਆਨ ਆਏ ਆ, ਜਿਹੜੇ ਕੱਲ ਕੇਜਰੀਵਾਲ ਨੂੰ ਮਿਲ ਕੇ ਦਿੱਤੇ ਆ, MSP ਪੰਜਾਬ ਗੌਰਮੈਂਟ ਦੇਵੇ ਜਾਂ ਕੋਈ ਵੀ ਦੇਵੇ, ਦੇਣੀ ਚਾਹੀਦੀ ਆ ਭਾਈ। ਇਹਦੇ ਇਹ ਇਹ ਕਿਹੜੀ ਗੱਲ ਆ, ਆਪਾਂ MSP ਹੀ ਮੰਗ ਰਹੇ ਹਾਂ 2 ਮਹੀਨਿਆਂ ਦੀ? ਬਿਆਨ ਦੇਣਾ ਚਾਹੀਦਾ ਇਹਦਾ ਵੀ ਤੁਹਾਨੂੰ MSP ਨਹੀਂ ਮਿਲ ਰਹੀ, ਮੈਂ ਇੱਥੇ ਦਿੱਲੀ ਦੇ ਵਿੱਚ ਤੁਹਾਡੇ ਆਉਣ ਤੋਂ ਪਹਿਲਾਂ ਮੋਰਚਾਬੰਦੀ ਕਰਕੇ ਰੱਖੂਗਾ, ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜੀ ਦਿੱਲੀ ਦੀ ਆ, 5 ਲੱਖ ਦੀ ਮੈਂ ਰੈਲੀ ਕਰ ਰਿਹਾ, ਤੁਸੀਂ ਆਓ, ਤੁਹਾਨੂੰ ਵੈਲਕਮ ਆ, ਲੰਗਰ ਹੋਊਗਾ, ਸਾਰਾ ਕੁਝ ਹੋਊਗਾ। ਅਕਾਲੀ ਦਲ ਲੱਭਦਾ ਹੀ ਨਹੀਂ ਆ, ਸਮਝ ਹੀ ਨਹੀਂ ਆ ਰਹੀ ਹੈ ਕਿੱਥੇ ਆ, ਕਿਤੇ ਭੋਰੇ ਚ ਵੜ ਗਿਆ। ਇਹ ਸਾਰੀ ਸਿਆਸਤ ਸਿਆਸੀ ਪਾਰਟੀਆਂ ਦੀ ਚੱਲ ਰਹੀ ਆ, ਪਰ ਮੈਂ ਇੱਕ ਵਾਰ ਫਿਰ ਕਹਿ ਦਿਆਂ KP ਕਿ ਸੱਤਾ ਕਿਸਾਨਾਂ ਕੋਲ ਚਲੇ ਗਈ, ਸੱਤਾ ਕਿਸਾਨਾਂ ਕੋਲ ਚਲੀ ਗਈ। ਦਿਨੇਸ਼ ਚੱਡਾ, ਮੈਂ ਪਹਿਲਾ ਸਵਾਲ ਤੁਹਾਡੇ ਤੋਂ ਲਿਆ ਵਾਂ ਸਿਆਸਤ ਦੇ ਵਿਚਾਲੇ। ਪ੍ਰੋਫੈਸਰ ਮਨਜੀਤ ਸਿੰਘ ਨੇ ਜਿਸ ਤਰੀਕੇ ਨਾਲ ਦੱਸਿਆ ਕਿ ਤੁਸੀਂ MSP ਦੀ ਗਰੰਟੀ ਵਾਲਾ ਜਿਸ ਤਰੀਕੇ ਨਾਲ ਬਿਆਨ ਦਿੱਤਾ, ਜਦਕਿ ਇਸ ਤੋਂ ਪਹਿਲਾਂ ਤੁਹਾਨੂੰ ਉੱਥੇ ਕਾਨੂੰਨ ਜਾਂ ਸੋਧ ਬਿੱਲ ਲੈ ਕੇ ਆ ਜਾਣੇ ਚਾਹੀਦੇ ਸੀ ਜਾਂ ਬਿੱਲ ਲੈ ਕੇ ਆ ਜਾਣੇ ਚਾਹੀਦੇ ਸੀਗੇ, ਮੇਰਾ ਸਵਾਲ ਇਹਦੇ ਉਲਟ ਹੈ ਦਿਨੇਸ਼ ਚੱਡਾ, ਕਿ ਤੁਸੀਂ ਟਰੈਕ ਤਿਆਰ ਕਰਦੇ ਪਏ ਹੋ ਕਿ ਇਹੋ ਜਿਹੇ ਬਿਆਨ ਦਈਏ ਅਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਇੱਕ ਮਾਹੌਲ ਤਿਆਰ ਕਰਕੇ ਫਿਰ ਅਰਵਿੰਦ ਕੇਜਰੀਵਾਲ ਨੂੰ ਹੀਰੋ ਬਣਾ ਕੇ ਪੇਸ਼ ਕਰ ਦਈਏ, ਉਦੋਂ ਬਾਅਦ ਬਿੱਲ ਜਾਂ ਕਾਨੂੰਨ ਜਾਂ ਜਿਸ ਤਰੀਕੇ ਨਾਲ ਤੁਸੀਂ ਅੱਗੇ ਵਧਣਾ ਵਿਧਾਨ ਸਭਾ ਸੈਸ਼ਨ ਸੱਦ ਲਓ? ਦਿਨੇਸ਼ ਚੱਡਾ, ਦੇਖੋ ਅਫਸੋਸ ਦੀ ਗੱਲ ਇਹੀ ਹੈ ਕਿ ਅੱਜ ਦੇ ਇਸ ਜੋ ਕੁਛ ਚੱਲ ਰਿਹਾ ਇਹਦੇ ਵਿੱਚ ਜੇ ਕੋਈ ਸਹੀ ਗੱਲ ਕਰਦਾ ਤਾਂ ਉਹ ਸਹੀ ਗੱਲ ਵੀ ਜਿਹੜੀ ਸਵੀਕਾਰ ਨਹੀਂ ਕੀਤੀ ਜਾ ਰਹੀ।
ਤੁਸੀਂ ਇਹਦੀਆਂ ਪ੍ਰਸੰਪਸ਼ਨਸ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਰੀ ਜਾਓ ਕਿ ਇਹ ਟਰੈਕ ਤਿਆਰ ਕਰ ਰਹੇ ਆ ਉਹ ਟਰੈਕ ਤਿਆਰ ਕਰ ਰਹੇ ਆ, ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਮੰਨਦੇ ਹਾਂ ਕਿ ਸਾਡਾ ਜਿਹੜਾ ਸਮਾਜ ਹੈ ਸਾਡਾ ਮੁਲਕ ਹੈ ਇਹਦੀ ਕਿਸਾਨੀ ਦੇ ਸਿਰ ਤੇ ਖੜਾ, ਖਾਸ ਤੌਰ ਤੇ ਸਾਡਾ ਸੂਬਾ ਕਿਸਾਨੀ ਦੇ ਸਿਰ ਤੇ ਖੜਾ, ਕਿ ਇਹ ਅਫਸੋਸਨਾਕ ਗੱਲ ਨਹੀਂ ਹੈ ਕਿ ਅੱਜ ਤੱਕ ਇਸ ਕਿਸਾਨੀ ਵਾਲੇ ਦੇਸ਼ 'ਚ ਔਰ ਇਸ ਕਿਸਾਨੀ ਵਾਲੇ ਸੂਬੇ ਦੇ ਵਿੱਚ ਜਿਹੜਾ ਕਿਸਾਨਾਂ ਦੀ ਫਸਲ ਦਾ ਮੁੱਲ ਹੈ MSP ਉਹਦਾ ਕੋਈ ਕਾਨੂੰਨ ਹੀ ਨਹੀਂ ਬਣ ਸਕਿਆ? ਕਿ ਉਹਨੂੰ ਕੋਈ ਕਾਨੂੰਨੀ ਰੂਪ ਦੇਣਾ ਜ਼ਰੂਰੀ ਨਹੀਂ ਹੈ? ਸਿਰਫ ਉਹ ਐਡਮਿਨਿਸਟ੍ਰੇਟਿਵ ਆਰਡਰ ਦੇ ਨਾਲ ਚੱਲ ਰਿਹਾ। ਜੇ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਗੱਲ ਕਰਦੇ ਨੇ ਕਿ ਉਹਨੂੰ ਕਾਨੂੰਨੀ ਰੂਪ ਦਿੱਤਾ ਜਾਣਾ ਚਾਹੀਦਾ, ਉਹਦੇ 'ਚ ਕੀ ਮਾੜੀ ਗੱਲ ਕਰਤੀ ਹੈ? ਬਿਲਕੁਲ ਦਿੱਤਾ ਜਾਣਾ ਚਾਹੀਦਾ। ਅਫਸੋਸਨਾਕ ਹੈ, ਸ਼ਰਮਨਾਕ ਹੈ ਕਿ ਅੱਜ ਤੱਕ ਸਾਡੀਆਂ ਵਿਧਾਨ ਸਭਾਵਾਂ ਨੂੰ ਸਾਡੀ ਲੋਕ ਸਭਾ ਨੂੰ ਇਹ ਮੌਕਾ ਹੀ ਨਹੀਂ ਮਿਲਿਆ ਕਿ ਉਹ ਕਿਸਾਨਾਂ ਦੀ ਫਸਲ ਨੂੰ ਦਿੱਤੇ ਜਾਣ ਵਾਲੇ ਮੁੱਲ ਤੇ ਚਰਚਾ ਕਰਕੇ ਬਹਿਸ ਕਰਕੇ ਉਹਦੇ ਤੇ ਕਾਨੂੰਨ ਬਣਾ ਸਕੇ। ਬਿਲਕੁਲ ਕਾਨੂੰਨ ਹੋਣਾ ਚਾਹੀਦਾ ਹੈ, ਔਰ ਉਸ ਕਾਨੂੰਨ ਦੀ ਮੰਗ ਜੇ ਅਰਵਿੰਦ ਕੇਜਰੀਵਾਲ ਜੀ ਨੇ ਕੀਤੀ ਹੈ ਤਾਂ ਉਹ ਕੋਈ ਸਿਆਸੀ ਗੱਲ ਨਹੀਂ ਹੈ, ਉਹ ਅਸਲ ਗੱਲ ਹੈ, ਕਿਸਾਨਾਂ ਦੀ ਅਸਲ ਮੰਗ ਹੈ, ਪਰ ਉਹ ਹੋਣਾ ਚਾਹੀਦਾ। ਦਿਨੇਸ਼ ਚੱਡਾ, ਇੱਕ ਇਹਦਾ ਮਤਲਬ ਇਹ ਵੀ ਕੱਢਿਆ ਜਾ ਰਿਹਾ ਕਿ ਤੁਸੀਂ ਜਿਹੜਾ ਉੱਥੇ ਦਿੱਲੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨਾਲ ਧਰਨੇ ਤੇ ਨਹੀਂ ਗਏ, ਹੁਣ ਤੁਸੀਂ ਡੈਮੇਜ ਕੰਟਰੋਲ ਲਈ ਲੱਗੇ ਹੋਏ ਹੋ, ਇਸ ਲਈ ਅਰਵਿੰਦ ਕੇਜਰੀਵਾਲ ਮੈਦਾਨ 'ਚ ਨਿਤਰਿਆ ਤੇ ਉਹਨਾਂ ਨੇ ਬਿਆਨ ਦੇਣੇ ਸ਼ੁਰੂ ਕਰਤੇ। ਦੇਖੋ, ਇਹ ਕਿਹੜਾ ਡੈਮੇਜ ਤੇ ਕਿਹੜੇ ਡੈਮੇਜ ਦਾ ਕੰਟਰੋਲ? ਇਹਦੇ 'ਚ ਡੈਮੇਜ ਜੇ ਹੋਇਆ ਤਾਂ ਡੈਮੇਜ ਆਮ ਆਦਮੀ ਪਾਰਟੀ ਨੂੰ ਨਹੀਂ ਹੋਇਆ, ਡੈਮੇਜ ਕਿਸਾਨੀ ਨੂੰ ਹੋਇਆ, ਜਿਹਦਾ ਹਿੱਸਾ ਸਾਰੀਆਂ ਪਾਰਟੀਆਂ ਨੇ, ਸਾਰਾ ਸਮਾਜ ਹੈ, ਪੂਰੇ ਸਮਾਜ ਨੂੰ ਡੈਮੇਜ ਹੋਇਆ ਜੋ ਕਾਨੂੰਨ ਕੇਂਦਰ ਨੇ ਬਣਾਏ ਨੇ, ਔਰ ਉਸ ਤੋਂ ਬਾਅਦ ਜੋ ਕਾਨੂੰਨ ਸੂਬੇ ਨੇ ਪੰਜਾਬ ਦੀ ਸਰਕਾਰ ਨੇ ਬਣਾਏ ਨੇ, ਉਹਦੇ ਨਾਲ ਜੇ ਡੈਮੇਜ ਹੋਇਆ ਤਾਂ ਉਹਦੇ ਕਿਸੇ ਪਾਰਟੀ ਦੇ ਡੈਮੇਜ ਦੀ ਗੱਲ ਨਹੀਂ ਹੈ, ਉਹ ਡੈਮੇਜ ਸਮੁੱਚੇ ਸਮਾਜ ਨੂੰ ਹੋਇਆ। ਤੇ ਉਸ ਡੈਮੇਜ ਤੋਂ ਸਮਾਜ ਨੂੰ ਬਚਾਉਣ ਦੇ ਲਈ ਸਾਨੂੰ ਸੱਚੀ ਗੱਲ ਕਰਕੇ ਜਿਹੜੀ ਲੜਾਈ ਹੈ ਉਹ ਜਿਹੜੀ ਹੈ ਲੜਨੀ ਪੈਣੀ ਹੈ। ਜੇਕਰ ਇਹ ਕੈਪਟਨ ਸਾਹਿਬ ਦੇ ਨਾਲ ਜਾਣ ਦੀ ਗੱਲ ਕਰਦੇ ਹਾਂ ਕਿ ਦਿੱਲੀ ਨੂੰ ਕੈਪਟਨ ਸਾਹਿਬ ਦੇ ਨਾਲ ਨਹੀਂ ਗਏ, ਜਦੋਂ ਤੁਸੀਂ ਜਿਹੜੇ ਸੈਂਟਰ ਦੇ ਲਾਜ਼ ਨੂੰ ਅਮੈਂਡ ਕਰਨ ਦੀ ਗੱਲ ਕਰਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ, ਜਿਹੜੇ ਕਿਸੇ ਦਾ ਗਵਰਨਰ ਸਾਹਿਬ ਦੇ ਕੋਲ ਘੁੰਮਦੇ ਪਏ ਹੈ, ਜੇ ਕੈਪਟਨ ਸਾਹਿਬ ਆਪਣੀ ਸਿਆਸਤ ਕਰਨ ਲਈ ਦਿੱਲੀ ਨੂੰ ਜਾ ਰਿਹਾ ਹੈ ਕਿ ਕਿਸਾਨਾਂ ਦਾ ਰਾਖਾ ਮੈਂ ਦਾ ਬਸ ਹਟ ਜਾ ਕੇ ਬਣ ਜਾਵਾਂ ਸਿਰਫ ਸਿਆਸਤ ਕਰਨ ਲਈ, ਜਿਹਦਾ ਕੋਈ ਲੌਜੀਕਲ ਜਿਹੜਾ ਉਹ ਪੁਆਇੰਟ ਨਹੀਂ ਬਣਦਾ, ਉਹਦੇ ਨਾਲ ਉਹਨਾਂ ਨੂੰ ਅਸੀਂ ਉਸ ਚੀਜ਼ ਦੇ ਵਿੱਚ ਕਿਉਂ ਜੁਆਇਨ ਕਰੀਏ? ਠੀਕ ਦਿਆਲ ਸੋਢੀ, ਇੱਕ ਪਰਸੈਪਸ਼ਨ ਬਿਲਡਿੰਗ ਹੋ ਰਹੀ ਹੈ ਕਿ ਰੇਲ ਟਰੈਕ ਖਾਲੀ ਕਰਾਉਣ ਦੇ ਲਈ ਤੁਸੀਂ ਸੂਬਾ ਸਰਕਾਰ ਨੂੰ ਮਨਾ ਲਿਆ, ਇਉਂ ਲੱਗਦਾ ਪਿਆ ਕਿ ਤੁਸੀਂ ਸੂਬਾ ਸਰਕਾਰ ਨੂੰ ਝੁਕਾ ਲਿਆ। ਦਿਆਲ ਸੋਢੀ, ਮੈਂ ਇਹ ਸ਼ਬਦ ਨਹੀਂ ਵਰਤ ਰਿਹਾ ਸਰ, ਪਰ ਇਹ ਸ਼ਬਦ ਬਾਹਰ ਆ ਰਹੇ ਹੈ ਕਿ ਕੇਂਦਰ ਸਰਕਾਰ ਆਪਦੇ ਅੜੀਅਲ ਰਵੱਈਏ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ। ਦਿਆਲ ਸੋਢੀ, KP ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਥਾਰੇ ਜਸ TV ਦੇ ਸਰੋਤਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਦੇਖੋ, ਮੈਂ ਇੱਕ ਪੰਜਾਬ ਵਾਸੀ ਹੋਣ ਦੇ ਨਾਤੇ ਮੇਰੀ ਇਹ ਭਾਵਨਾ ਨਹੀਂ ਹੈ ਕਿ ਮੈਂ ਕਹਾਂ ਕਿ ਸੂਬਾ ਸਰਕਾਰ ਝੁੱਕ ਗਈ ਹੈ। ਮੈਂ ਪਹਿਲੇ ਦਿਨੋਂ ਇਹ ਗੱਲ ਕਹਿੰਦਾ ਰਿਹਾ ਕਿ ਪੰਜਾਬ ਦੀ ਤਰੱਕੀ ਔਰ ਅਮਨ ਸ਼ਾਂਤੀ ਵਾਸਤੇ ਕੇਂਦਰ ਅਤੇ ਸੂਬੇ ਦਾ ਜਿਹੜਾ ਤਾਲਮੇਲ ਹੋਣਾ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਕੱਲ੍ਹ ਚਲੋ 3 ਵਫਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੀ ਬੇਨਤੀ ਕੀਤੀ ਪਿਊਸ਼ ਗੋਇਲ ਜੀ ਨੂੰ, ਰੇਲਵੇ ਮਿਨਿਸਟਰ ਸਾਹਿਬ ਨੂੰ, ਔਰ ਕਾਂਗਰਸ ਦੇ ਜਿਹੜੇ ਸੰਸਦ ਉਹ ਵੀ ਮਿਲੇ, ਕਾਂਗਰਸ ਦੇ ਰਾਜ ਸਭਾ ਦੇ ਮੈਂਬਰ ਵੀ ਮਿਲੇ। ਮੈਂ ਸਮਝਦਾ ਕਿ ਚੰਗੀ ਸ਼ੁਰੂਆਤ ਹੋਈ ਹੈ ਪੰਜਾਬ ਦੀ ਖੁਸ਼ਹਾਲੀ ਲਈ, ਜੇ ਦੋਵਾਂ ਦੀ ਆਪਸਮੇਂ ਤਾਲਮੇਲ ਵਧਿਆ, ਸਹਿਮਤੀ ਹੋਈ ਹੈ, ਤੇ ਮੈਨੂੰ ਉਮੀਦ ਹੈ ਕਿ ਕੱਲ੍ਹ ਤੱਕ ਜਿਹੜੀਆਂ ਟ੍ਰੇਨਾਂ ਨੇ, ਰੇਲਵੇ ਬੋਰਡ ਨੇ ਵੀ ਕਹਿ ਦਿੱਤਾ ਔਰ ਪੰਜਾਬ ਸਰਕਾਰ ਦੇ ਅਧਿਕਾਰੀ ਵੀ ਸਾਰਾ ਚੈੱਕ ਕਰ ਰਹੇ ਨੇ, ਇਹਦੇ ਵਿੱਚ ਮੈਂ ਸਮਝਦਾ ਇੱਕ ਪੋਜ਼ਿਟਿਵ ਜਿਹੜਾ ਪੁਆਇੰਟ ਆ ਉਹ ਮਿਲਿਆ। ਪੰਜਾਬ ਦੀ ਤਰੱਕੀ ਵਾਸਤੇ ਜੋ ਕੰਮ ਰੁਕਿਆ ਪਿਆ, ਜੋ ਵਪਾਰੀਆਂ ਦਾ, ਜੋ ਖੇਤੀ ਦੇ ਸਮਾਨ ਆਉਣ ਦਾ, ਰੇਹ ਸਪਰੇਅ ਦਾ, ਉਹ ਸਾਰਾ ਸ਼ੁਰੂ ਹੋ ਜੂਗਾ। ਮੈਂ ਸਮਝਦਾ ਪੰਜਾਬ ਲਈ ਇੱਕ ਬਹੁਤ ਸ਼ੁਭ ਆਪਣੇ ਸ਼ਗਨ ਵਾਲੀ ਗੱਲ ਹੈ। ਚਲੋ, ਇਹ ਸ਼ਗਨ ਕਿਹੜਾ ਹੈਗਾ ਇਸ ਦਾ ਸਵਾਲ ਮੈਂ ਬ੍ਰੇਕ ਤੋਂ ਬਾਅਦ ਆ ਕੇ ਪੁੱਛੂੰਗਾ ਜ਼ਰੂਰ। ਟਰੈਕ ਤੋਂ ਕਿਸਾਨਾਂ ਨੂੰ ਹਟਾਉਣਾ ਸੀਗਾ, ਉਸ ਦੇ ਲਈ ਸਿਆਸਤ ਕਹਿ ਰਹੀ ਹੈ ਕਿ ਅਸੀਂ ਇਸ ਦੇ ਵਿੱਚ ਅੱਗੇ ਵੱਧ ਰਹੇ ਹਾਂ, ਪਰ ਕਿਸਾਨ ਅੰਦੋਲਨ ਇਸ ਸਿਆਸੀ ਟਰੈਕ ਦੇ ਵਿਚਾਲੇ ਕਿਹੜੀ ਲੀਹ 'ਤੇ ਜਾ ਕੇ ਖੜ੍ਹਾ, ਉਸ ਕਿਸਾਨ ਅੰਦੋਲਨ ਦਾ ਜ਼ਿਕਰ ਕਿਤੇ ਆਊਟ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਵਾਪਸ ਆ ਰਿਹਾ ਵੱਡਾ ਸਵਾਲ, ਅਸੀਂ ਇਹ ਪੁੱਛ ਰਹੇ ਹਾਂ ਖੇਤੀ ਕਾਨੂੰਨ 'ਤੇ ਵਧਿਆ ਸਿਆਸੀ ਖਿਲਾਰਾ ਕਿਸਾਨ ਸੰਘਰਸ਼ ਨੂੰ ਕਿੱਥੇ ਲਿਜਾਏਗਾ? ਹਰਦੀਪ ਸਿੰਘ ਕਿੰਗਰਾ, ਕਿਸਾਨਾਂ ਨੂੰ ਟਰੈਕ ਤੋਂ ਹਟਾਉਣਾ, ਸਾਰੀ ਸਿਆਸਤ ਸਰ ਇਸ ਦੇ ਇਰਦ ਗਿਰਦ ਘੁੰਮ ਕੇ ਰਹਿ ਗਈ ਹੈ। ਹਰਦੀਪ ਸਿੰਘ ਕਿੰਗਰਾ, ਮੇਰਾ ਸਵਾਲ ਹੈ ਕਿ ਜੇ ਰੇਲ ਟਰੈਕ ਤੋਂ ਕਿਸਾਨ ਹਟ ਗਏ, ਇਹਦਾ ਮਤਲਬ ਅੰਦੋਲਨ ਜਿਹੜਾ ਉਹ ਸਰਕਾਰ ਵੱਲੋਂ ਚੁੱਕਿਆ ਗਿਆ। ਹਰਦੀਪ ਸਿੰਘ ਕਿੰਗਰਾ, ਇਸ ਨੂੰ ਇਸ ਸ਼ਬਦਾਂ ਵਿੱਚ ਸਮਝਾਂ ਜਾਂ ਕਿਸੇ ਹੋਰ ਤਰੀਕੇ ਸਮਝਾਂ? ਨਹੀਂ ਨਹੀਂ ਦੇਖੋ, ਦੋ ਤਿੰਨ ਗੱਲਾਂ ਹੈਗੀਆਂ। ਪਹਿਲੀ ਗੱਲ ਤਾਂ ਤੁਸੀਂ ਜਿਹੜੀ BJP ਦੀ ਕੀਤੀ ਸੀਗੀ
ਪ੍ਰੋਫੈਸਰ ਸਾਹਿਬ ਨੇ ਕੀਤੀ ਹੈ। ਬੀਜੇਪੀ ਦੀ ਪਰਸੋਂ ਹਿੰਦੁਸਤਾਨ ਟਾਈਮ ਦੇ ਵਿੱਚ ਬਹੁਤ ਵੱਡੀ ਇੱਕ ਇਨਸਰਸ਼ਨ ਹੈ ਜਿਹਦੇ ਵਿੱਚ ਉਹਨਾਂ ਨੇ ਖੇਤੀ ਕਾਨੂੰਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਆਮ ਜਨਤਾ ਨੂੰ। ਸੋ ਜਦੋਂ ਇੱਕ ਪਾਸੇ ਉਹ ਸਮਝਾਉਣ ਲੱਗੇ ਹੋਏ ਹੈ ਤਾਂ ਫਿਰ ਉੱਥੋਂ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਸਟੈਂਡ ਹੈ ਉਹ ਬਦਲਣ ਵਾਲਾ ਨਹੀਂ ਹੈ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ, ਜਿੰਨਾ ਚਿਰ ਤਾਂ ਇਹ ਐਜੀਟੇਸ਼ਨ ਹੈ ਕਿਸਾਨਾਂ ਦੀ ਉਹਨਾਂ ਚਿਰ ਤਾਂ ਇਹ ਐਜੀਟੇਸ਼ਨ ਹੈ। ਜਦੋਂ ਇਹਨੂੰ ਰਾਜਨੀਤਿਕ ਪਾਰਟੀਆਂ ਚਲਾਉਣ ਲੱਗ ਗਈਆਂ ਕਿਤੇ ਵੀ, ਉਹ ਰਾਜਨੀਤਿਕ ਪਾਰਟੀਆਂ ਬਣ ਕੇ ਇਹ ਫਿਰ ਰਾਜਨੀਤਿਕ ਮੂਵਮੈਂਟ ਬਣ ਕੇ ਰਹਿ ਜਾਏਗੀ ਅਤੇ ਰਾਜਨੀਤਿਕ ਮੂਵਮੈਂਟ ਦਾ ਕਿਸੇ ਦਾ ਵਿਰੋਧ ਵੀ ਹੁੰਦਾ ਹੁੰਦਾ ਕਿਉਂਕਿ ਰਾਜਨੀਤੀ ਦੇ ਵਿੱਚ ਤਾਂ ਵਿਚਾਰਾਂ ਦਾ ਜਿਹੜਾ ਉਹ ਹੇਰ ਫੇਰ ਹੁੰਦਾ, ਵਿਚਾਰਾਂ ਦਾ ਜਿਹੜਾ ਉਹ ਭੇਦਭਾਵ ਹੁੰਦਾ ਹੈਗਾ, ਨਾ ਕਿ ਕਿਸੇ ਹੋਰ ਗੱਲ ਦਾ। ਤੁਸੀਂ ਕੈਪੀਟਲਿਜ਼ਮ ਵੀ ਇੱਕ ਸੋਚ ਹੈ ਤੇ ਸੋਸ਼ਲਿਜ਼ਮ ਵੀ ਇੱਕ ਸੋਚ ਹੈ। ਹਰਦੀਪ ਸਿੰਘ ਗਿੰਗਰਾ, ਮੈਂ ਥੋੜ੍ਹਾ ਜਿਹਾ ਸਵਾਲ ਸਰ ਸੁਧਾਰਨ ਕਰ ਦਿੰਦਾ ਜਿਹੜਾ ਸਾਡੇ ਦਰਸ਼ਕਾਂ ਨੂੰ ਸੌਖੀ ਭਾਸ਼ਾ ਵਿੱਚ ਸਮਝ ਆ ਜਾਵੇ ਅਤੇ ਤੁਸੀਂ ਵੀ ਸੌਖੀ ਭਾਸ਼ਾ ਵਿੱਚ ਜਵਾਬ ਦੇ ਸਕੋ। ਜੇ ਰੇਲ ਟਰੈਕ ਤੋਂ ਕਿਸਾਨ ਹਟ ਗਏ ਤਾਂ ਅੰਦੋਲਨ ਸਰ ਕਿੱਥੇ ਚੱਲੂਗਾ? ਨਹੀਂ, ਅੰਦੋਲਨ ਦੇਖੋ, ਅੰਦੋਲਨ ਤਾਂ ਇਕੱਲਾ ਰੇਲਾਂ ਦਾ ਅੰਦੋਲਨ ਨਹੀਂ ਹੁੰਦਾ ਗਾ। ਜਿਹੜੀ ਨਾਰਾਜ਼ਗੀ ਹੈ ਉਹ ਡੈਮੋਕ੍ਰੇਸੀ ਦੇ ਵਿੱਚ ਪ੍ਰਗਟ ਹੁੰਦੀ ਹੈ ਬਹੁਤ ਵਾਰੀ ਡਿਫਰੈਂਟ ਤਰੀਕੇ ਦੇ ਨਾਲ। ਉਹ ਸੰਘਰਸ਼ਾਂ ਦੇ ਵਿੱਚ ਪ੍ਰਗਟ ਹੁੰਦੀ ਹੈ, ਇੱਕ ਓਪੀਨੀਅਨ ਬਿਲਡਿੰਗ ਦੇ ਵਿੱਚ ਪ੍ਰਗਟ ਹੁੰਦੀ ਹੈ, ਸਰਕਾਰ ਦਾ ਤੁਹਾਡੇ ਪ੍ਰਤੀ ਰਵੱਈਆ ਕੀ ਆ, ਆਹ ਟਰੰਪ ਦਾ ਗੇੜਾ ਦੇਤਾ ਕਿ ਨਹੀਂ ਲੋਕਾਂ ਨੇ ਅਮਰੀਕਾ 'ਚ। ਤੁਸੀਂ ਪੰਜਾਬ 'ਚੋਂ ਅੰਦੋਲਨ ਚੱਕ ਕੇ ਦਿੱਲੀ ਲੈ ਕੇ ਜਾਣਾ, ਹੁਣ ਸ਼ਿਫਟ ਕਰਨ ਲੱਗੇ ਹੋ। ਦੇਖੋ ਜੀ, ਅਸੀਂ ਨਹੀਂ ਲਿਜਾਣਾ ਗਾ ਇਹ ਅੰਦੋਲਨ, ਕਿਸਾਨਾਂ ਦਾ ਇਹ ਅੰਦੋਲਨ, ਕਾਂਗਰਸ ਪਾਰਟੀ ਦਾ ਨਹੀਂ ਹੈ। ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ ਇਸ ਅੰਦੋਲਨ ਦੇ ਵਿੱਚ। ਮੈਂ ਤੁਹਾਨੂੰ ਇੱਕ ਵਾਰੀ ਫੇਰ ਕਲੀਅਰ ਕਰ ਦਿਆਂ, ਕਿਉਂਕਿ ਜੇ ਇਹਨੂੰ ਕਾਂਗਰਸ ਦਾ ਅੰਦੋਲਨ ਬਣਾ ਦਿੱਤਾ ਤਾਂ ਬੀਜੇਪੀ ਸਟੈਂਡ ਡਿਫਰੈਂਟ ਰਹੇਗੀ। ਇਹ ਕਿਸਾਨਾਂ ਦਾ ਬੀਜੇਪੀ ਤਾਂ ਬਣਾਈ ਜਾਂਦੀ ਹੈ ਸਰ, ਬੀਜੇਪੀ ਤਾਂ ਬਣਾਈ ਜਾਂਦੀ ਹੈ। ਕਾਂਗਰਸ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਖੜੀ ਹੈ ਇਸ ਅੰਦੋਲਨ ਦੇ ਵਿੱਚ। ਸਰ ਬੀਜੇਪੀ ਤਾਂ ਬਣਾਈ ਜਾਂਦੀ ਹੈ ਸਰ, ਤਾਂ ਬੀਜੇਪੀ ਤਾਂ ਬਣਾਏਗੀ ਭਾਈ। ਜਿਹੜੀ ਧਿਰ ਨੇ ਤੁਹਾਨੂੰ ਜਵਾਬ ਦੇਣਾ, ਉਹ ਧਿਰ ਤਾਂ ਚਾਹੇਗੀ ਕਿ ਅੰਦੋਲਨ ਫੇਲ ਹੋਵੇ, ਉਹਨੂੰ ਸਿਆਸੀ ਰੰਗਤ ਦਿੱਤੀ ਜਾਵੇ। ਠੀਕ ਹੈ, ਕਿਸਾਨਾਂ ਦਾ ਦਾਇਤਵ ਹੈ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ। ਠੀਕ ਹੈ, ਕਿਸਾਨ ਤਾਂ ਸਰ ਤੁਹਾਨੂੰ ਵੜਨ ਨਹੀਂ ਦਿੰਦੇ ਪਏ ਕਿਸੇ ਸਿਆਸਤ ਨੂੰ। ਮੈਂ ਕਦੋਂ ਕਹਿਣਾ ਅਸੀਂ ਵੜਨਾ ਉੱਥੇ? ਹਾਂ ਬਿਲਕੁਲ, ਮੈਂ ਤਾਂ ਗਿਆ ਹੀ ਇਸੇ ਕਰਕੇ ਨਹੀਂ ਕਿਤੇ। ਹਾਂ, ਪ੍ਰਸਮਜੀਤ ਸਿੰਘ ਸਰ, ਕਿਸਾਨ ਅੰਦੋਲਨ ਜਿਸ ਤਰੀਕੇ ਨਾਲ ਚੱਲ ਰਿਹਾ ਹੁਣ, ਜਿਵੇਂ ਉਹ ਆਪਦੇ ਕਣਕ ਝੋਨੇ ਦੇ ਸੀਜ਼ਨ ਵਿੱਚੋਂ ਬਾਹਰ ਨਿਕਲ ਕੇ ਆਉਣਗੇ, 26-27 ਦੀ ਉਹਨਾਂ ਨੇ ਜਿਹੜੀ ਕਾਲ ਦਿੱਤੀ ਹੋਈ ਹੈ, ਉਦੋਂ ਸਰ ਅਸੀਂ ਅੰਦੋਲਨ ਦਾ ਅਸਲੀ ਰੂਪ ਦੇਖਾਂਗੇ ਪ੍ਰਸਮਜੀਤ ਸਿੰਘ, ਜਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਅੰਦੋਲਨ ਹੁਣ ਮੱਠਾ ਪੈਣ ਜਾ ਰਿਹਾ? ਨਹੀਂ ਨਹੀਂ, ਅੰਦੋਲਨ ਮੱਠਾ ਨਹੀਂ ਪਊਗਾ। ਦੋ ਗੱਲਾਂ ਆ, ਇੱਕ ਤੇ ਥੋੜੀ ਜਿਹੀ ਬਦਕਿਸਮਤੀ ਕਹੋ ਤੁਸੀਂ ਕਿ ਇਹਦੀ ਸਭ ਤੋਂ ਵੱਧ ਜੇ ਕੋਈ ਮੈਸਿਵ ਲੈਵਲ ਤੇ ਰੈਜ਼ਿਸਟੈਂਸ ਤੇ ਗੁੱਸਾ ਪ੍ਰਗਟ ਹੋਇਆ ਇਹਨਾਂ ਤਿੰਨਾਂ ਕਾਨੂੰਨਾਂ ਵਿਰੁੱਧ, ਤਾਂ ਉਹ ਪੰਜਾਬ ਵਿੱਚ ਹੋਇਆ। ਉਹ ਇੰਨਾ ਜ਼ਿਆਦਾ ਹੋਇਆ ਕਿ ਉਸਨੂੰ ਕਾਰਨ ਕਈ ਹੈਗੇ ਆ। ਲੋਕ ਤਾਂ ਇਹ ਵੀ ਕਹਿੰਦੇ ਕਿ ਕਾਂਗਰਸ, ਬੀਜੇਪੀ ਦੀ ਇਹ ਕਹਿੰਦੀ ਕਾਂਗਰਸ ਕਰਾ ਰਹੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਪਹਿਲਾਂ ਵੀ ਇਹੋ ਜਿਹੇ ਬੜੇ ਮੈਸੇਜ ਹੋਏ ਆ, ਆਮ ਆਦਮੀ ਪਾਰਟੀ ਨੂੰ ਵੀ ਤੇ 4 ਸੀਟਾਂ ਦਿੱਤੀਆਂ ਸੀ, ਉਦੋਂ ਕਿਤੇ ਹੋਰ ਸਾਰੇ ਦੇਸ਼ 'ਚ ਨਹੀਂ ਮਿਲੀਆਂ। ਇਹ ਪੰਜਾਬੀਆਂ ਦਾ ਸੁਭਾਅ ਵੀ ਆ, ਕਿਸੇ ਦੇ ਪਾਰਟੀ ਦੇ ਕੰਟਰੋਲ 'ਚ ਕਿਸਾਨ ਇਸ ਵੇਲੇ ਹੈ ਨਹੀਂ, ਨਾ ਪੰਜਾਬ ਦੇ ਲੋਕ ਹੈਗੇ ਆ। ਇਸ ਲਈ ਜਿਹੜੇ ਅੰਦਰੂਨੀ ਲੋਕ ਆ ਉਹ ਸਮਝਦੇ ਹੈਗੇ ਕਿ ਗੱਲ ਕੀ ਚੱਲ ਰਹੀ। ਇਸ ਲਈ ਜਿਹੜੀ ਤੁਸੀਂ ਗੱਲ ਕਹਿੰਦੇ ਆ ਨਾ, ਉਹਦੇ 'ਚ ਕੇਪੀ ਸਿੰਘ, ਇੱਕ ਤੇ ਮੇਰਾ ਇਹ ਕਹਿਣਾ ਆ ਕਿ ਜਿਹੜੀ ਤੁਸੀਂ ਸਵਾਲ ਪਹਿਲਾਂ ਦਿਨੇਸ਼ ਚੱਡਾ ਜੀ ਨੂੰ ਰੱਖਿਆ ਸੀ, ਮੈਨੂੰ ਪੂਰਾ ਇਸ ਗੱਲ ਦਾ ਖੁਦ ਵੀ ਸ਼ੱਕ ਹੈਗਾ ਆ ਕਿ ਛੇਤੀ ਕੇਜਰੀਵਾਲ ਜੀ ਆਪਣਾ ਅਸੈਂਬਲੀ ਦਾ ਸੈਸ਼ਨ ਸੱਦਣਗੇ, ਉੱਥੇ ਕਹਿਣਗੇ ਕਿ ਅਸੀਂ MSP ਆਪਣੇ ਸਟੇਟ ਵੱਲੋਂ ਸਾਰੇ ਜਿਹੜੇ ਸਾਡੇ ਇੱਥੇ ਕਿਸਾਨ ਆ ਉਹਨਾਂ ਨੂੰ ਦੇਵਾਂਗੇ। ਔਰ ਹੁਣ ਇਸ ਗੱਲ ਦੀ ਗਰੰਟੀ MSP ਦੇਣ ਦੀ, ਜੇ ਸੈਂਟਰ ਨਹੀਂ ਦਿੰਦਾ ਤਾਂ ਇੱਥੇ ਕੈਪਟਨ ਆਪਣੀ ਗਰੰਟੀ ਦੇਵੇ। ਉਹਦੇ ਨਾਲ ਕੀ ਹੋਊਗਾ, ਸਾਡੇ ਤੇ ਹੈ ਹੀ ਖੇਤੀ ਆ, ਹੋਰ ਤੇ ਕੋਈ ਬਹੁਤਾ ਕੁਝ ਹੈ ਹੀ ਨਹੀਂ, ਤੇ ਉੱਥੇ ਖੇਤੀ ਹੈ ਹੀ ਨਹੀਂ ਕੋਈ, ਸਾਰਾ ਕੁਝ ਹੀ ਹੋ ਰਿਹਾ। ਇਸ ਲਈ ਉਹਨਾਂ ਨੂੰ ਫਰਕ ਨਹੀਂ ਪੈਣਾ, ਪਰ ਜਿਹੜਾ ਇੱਕ ਹਲਾਰਾ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਮਿਲ ਜੂਗਾ, ਉਹ ਤਕੜਾ ਹਲਾਰਾ ਪੰਜਾਬ 'ਚ ਮਿਲ ਜੂਗਾ। ਦੂਜੀ ਗੱਲ ਜਿਹੜੀ ਹੈ ਕਿ ਹੁਣ ਕਿਸਾਨ ਕੀ ਕਰਨਗੇ, ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਇਕੱਲਾ ਟਰੈਕਾਂ ਦੇ ਉੱਤੇ ਲਗਾਤਾਰ ਬੈਠ ਕੇ ਥਕਾਵਟ ਵੀ ਹੋਣੀ ਆ, ਲੋਕਾਂ ਨੂੰ ਵੀ ਹੈ। ਅਸੀਂ ਕੀਤਾ ਆ ਪੰਜਾਬ ਨੂੰ ਬਚਾਉਣ ਲਈ ਸੰਘਰਸ਼, ਪੰਜਾਬ ਨੂੰ ਮਜ਼ਬੂਤ ਕਰਨ ਲਈ ਸੰਘਰਸ਼, ਤੇ ਜੇ ਟਰੈਕਾਂ ਤੇ ਲਗਾਤਾਰ ਬੈਠ ਕੇ ਸਾਨੂੰ ਗੁਰਜ ਟ੍ਰੇਨ ਨੂੰ ਬੰਦ ਕਰਕੇ ਔਰ ਉਸੇ ਨੂੰ ਸਾਡੇ ਵਿਰੁੱਧ ਹਥਿਆਰ BJP ਵੱਲੋਂ ਵਰਤਿਆ ਜਾ ਰਿਹਾ ਕਿ ਅਸੀਂ ਹੁਣ ਇਹਨਾਂ ਦੀ ਤਿਬਰੀ ਟੈਟ ਕਰ ਦਿਆਂਗੇ ਔਰ ਅਸੀਂ ਇੱਥੇ ਇਹਨਾਂ ਨੂੰ ਭੁੱਖੇ ਮਾਰਾਂਗੇ, ਇਹਨਾਂ ਦੀ ਆਰਥਿਕ ਘੇਰਾਬੰਦੀ ਕਰਾਂਗੇ, ਤਾਂ ਸਾਨੂੰ ਟਰੈਕ ਗੁਰਜ ਟ੍ਰੇਨ ਤੋਂ ਹਟਣਾ ਚਾਹੀਦਾ। ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਸਾਨੂੰ ਉੱਥੇ ਠੰਡੇ ਨਹੀਂ ਪੈਣਾ ਚਾਹੀਦਾ। ਕੋਈ ਵੀ ਮੂਵਮੈਂਟ ਦਾ ਮਤਲਬ ਇਹ ਹੈ ਕਿ ਲਗਾਤਾਰ ਕੋਈ ਨਾ ਕੋਈ ਨਵਾਂ ਤਰੀਕਾ ਕੱਢਣਾ। ਹੁਣ ਇਹ ਕਿਸਾਨ ਆਪਣੇ ਵੱਡੇ ਇਕੱਠ ਦਿਖਾਉਣ ਦੀ ਜਗ੍ਹਾ ਚਾਹੀਦਾ ਇਹ ਹੈ ਕਿ ਇਹ ਆਪਣੇ ਇੱਥੋਂ ਲਗਾਤਾਰ ਜਥੇ, ਜਿਵੇਂ ਅਕਾਲੀ ਕਿਸੇ ਵੇਲੇ ਜੇਲ੍ਹਾਂ ਨੂੰ ਭੇਜਦੇ, ਦਿੱਲੀ ਵੱਲ ਨੂੰ ਭੇਜਣ,
ਸਾਡੀ ਤਾਂ ਖੁਦ ਪਲੈਨਿੰਗ ਬਣ ਰਹੀ ਹੈ ਕਿ ਅਸੀਂ ਇੱਕ ਜੱਥਾ ਲੈ ਕੇ ਦਿੱਲੀ ਨੂੰ ਪਹੁੰਚੀਏ। ਇਹ ਜਾਣੇ ਚਾਹੀਦੇ ਆ ਤਾਂ ਕਿ ਜਿਹੜੀਆਂ ਬਾਹਰ ਸਟੇਟਾਂ ਸੁੱਤੀਆਂ, ਇੱਕ ਤੇ ਉਹਨਾਂ ਦੀ ਜਾਗ ਖੁੱਲੇ ਔਰ ਇੱਕ ਮੀਡੀਆ ਦੀ ਮਜਬੂਰੀ ਬਣ ਜਾਏ ਕਿ ਅਸੀਂ ਪੰਜਾਬ ਨੂੰ ਇਗਨੋਰ ਕਰਕੇ ਅਸੀਂ ਵੀ ਆਪਣਾ ਬਹੁਤਾ ਦੇਰ ਆਪਣੀ ਰੋਟੀਆਂ ਨਹੀਂ ਚਲਾ ਸਕਦੇ। ਠੀਕ ਹੈ ਦਿਨੇਸ਼ ਛੱਡਾ, ਆਮ ਆਦਮੀ ਪਾਰਟੀ ਦਾ ਸਰ ਰਿਐਕਸ਼ਨ ਕੀ ਹੈ ਜਿਹੜਾ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਰੇਲ ਟਰੈਕ ਵਾਲਾ? ਦੇਖੋ ਆਮ ਆਦਮੀ ਪਾਰਟੀ ਦਾ ਤਾਂ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਬਾਰੇ ਬਿਲਕੁਲ ਕਲੀਅਰ ਸਟੈਂਡ ਰਿਹਾ ਪਹਿਲੇ ਦਿਨ ਤੋਂ ਕਿ ਜਿਸ ਤਰੀਕੇ ਨਾਲ ਵੀ ਕਿਸਾਨ ਜਥੇਬੰਦੀਆਂ ਆਪਣੇ ਸੰਘਰਸ਼ ਦੀ ਰੂਪ ਰੇਖਾ ਲਾਉਂਦੀਆਂ ਨੇ, ਅਸੀਂ ਉਸੇ ਤਰੀਕੇ ਨਾਲ ਉਹਨਾਂ ਦੇ ਵਿੱਚ ਸਪੋਰਟ ਕਰਾਂਗੇ ਬਿਨਾਂ ਆਪਣੀ ਪਾਰਟੀ ਦੇ ਚਿੰਨ੍ਹਾਂ ਤੋਂ। ਉਹ ਚਾਹੇ ਕੋਈ ਬੰਦ ਦੇ ਸੱਦੇ ਹੋਣ, ਚਾਹੇ ਰੇਲਵੇ ਟਰੈਕਸ ਨੂੰ ਲੈ ਕੇ ਹੋਵੇ, ਤੇ ਜੋ ਕਿਸਾਨਾਂ ਨੇ ਫੈਸਲਾ ਲਿਆ, ਕਿਸਾਨ ਜਥੇਬੰਦੀਆਂ ਨੇ ਫੈਸਲਾ ਲਿਆ ਅਗਲੇ ਸੰਘਰਸ਼ ਦਾ, ਉਹਦੇ ਚ ਉਸੇ ਤਰੀਕੇ ਦੇ ਨਾਲ ਜਿਹੜੀ ਹੈ ਉਹਨਾਂ ਦੀ ਸਪੋਰਟ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਵੱਲੋਂ ਜਿਹੜੀ ਉਹ ਜਾਰੀ ਰਹੇਗੀ। ਤੇ ਨਾਲ ਹੀ ਆਮ ਆਦਮੀ ਪਾਰਟੀ ਦਾ ਜਿਵੇਂ ਕਿ ਪਹਿਲਾਂ ਹੀ ਮੈਂ ਕਹਿ ਕੇ ਹਟਿਆ, ਇਹ ਸਾਡੀ ਕਲੀਅਰ ਕੱਟ ਮੰਗ ਹੈ ਕਿ ਕਿਸਾਨੀ ਦੇ ਲਈ ਜਿਹੜਾ MSP ਸੰਬੰਧੀ ਕਾਨੂੰਨ ਆਉਣਾ ਬਹੁਤ ਜ਼ਰੂਰੀ ਹੈ, ਜਿਹੜਾ ਹੁਣ ਤੱਕ ਨਹੀਂ ਆ ਸਕਿਆ। ਸੋ ਉਸ ਚੀਜ਼ ਦੇ ਲਈ ਵੀ ਕਿਸਾਨ ਜਥੇਬੰਦੀਆਂ ਨੂੰ ਸੰਘਰਸ਼ ਦੇ ਵਿੱਚ ਸਪੋਰਟ ਕਰਨ ਦੇ ਨਾਲ ਨਾਲ, ਕਿਉਂਕਿ ਮੰਗ ਤਾਂ ਉਹੀ ਉਭਾਰਨ ਦੀ ਜ਼ਰੂਰਤ ਹੈ, ਹੱਲ ਤਾਂ ਉਹਦੇ ਨਾਲ ਹੀ ਜਿਹੜਾ ਹੋਣਾ ਹੈ। MSP ਦੇ ਲਈ ਕਾਨੂੰਨ ਦੀ ਮੰਗ ਜਿਹੜੀ ਹੈ ਉਹ ਜਿਹੜੀ ਜ਼ਰੂਰ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਤਗੜੇ ਤਰੀਕੇ ਨਾਲ ਕਰਦੀ ਰਹੇਗੀ। ਦਿਨੇਸ਼ ਜੀ ਮੈਂ ਸੌਰੀ ਨਿੱਕੀ ਜੀ ਗੱਲ ਤੁਹਾਡੀ, ਤੁਸੀਂ ਵਕੀਲ ਹੈਗੇ ਆ, ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਧਾਰਾ 5, 12, 13 ਤੇ 22 ਦੇ ਵਿੱਚ ਉਹਨਾਂ ਨੇ ਮੰਨਿਆ ਹੈ ਕਿ ਅਸੀਂ MSP ਦੇ ਉੱਤੇ ਅਨਾਜ ਖਰੀਦਾਂਗੇ ਔਰ 40 ਲੱਖ ਮੈਟ੍ਰਿਕ ਟਨ ਅਸੀਂ ਲੋਕਾਂ ਨੂੰ ਸੋਸ਼ਲ ਵੈਲਫੇਅਰ ਸਿਸਟਮ ਰਾਹੀਂ ਦੇਣਾ ਆ ਇਹ ਫੂਡ ਟੂ ਰਾਈਟ ਦੇ ਵਿੱਚ। ਕਿਹੜੀ ਗੱਲ ਆ ਬੇ, ਮੰਨਿਆ ਹੋਇਆ ਇਹ ਕਾਨੂੰਨ ਨਾ, ਇੱਕ ਮੇਰੀ ਗੱਲ ਸੁਣੋ, MSP ਸੁਣੋ, ਤੁਸੀਂ ਨਾ ਵਹਿਮ ਪੈਦਾ ਕਰੋ ਪ੍ਰੋਫੈਸਰ ਸਾਹਿਬ, ਮੇਰੀ ਬੇਨਤੀ ਸੁਣੋ ਤੁਸੀਂ। ਇਹ ਠੀਕ ਹੈ ਕਿ ਫੂਡ ਸਿਕਿਉਰਿਟੀ ਐਕਟ ਤੇ ਫੂਡ ਗਾਰੰਟੀ ਐਕਟ ਦੇ ਵਿੱਚ ਕੋਡ ਉਹਨੂੰ ਮੰਨਿਆ ਹੋਇਆ ਨਾ, ਉਹਨੂੰ ਕੋਡ ਕੀਤਾ ਹੋਇਆ ਕਿ MSP ਦੇ ਉੱਪਰ ਖਰੀਦਾਂਗੇ, ਬਟ ਜਿਹੜੇ MSP ਦੇ ਉੱਪਰ ਖਰੀਦਾਂਗੇ ਉਹ ਤਾਂ ਇੱਕ ਉਹ ਤਾਂ ਕੋਈ ਕਾਨੂੰਨ ਨਹੀਂ ਹੈ, MSP ਸੰਬੰਧੀ ਕੋਈ ਐਕਟ ਤਾਂ ਨਹੀਂ ਹੈ ਹੁਣ ਤੱਕ, ਜਿਹੜਾ ਉਹ ਸਿਰਫ ਜਸਟ MSP ਨੂੰ ਕੋਡ ਕੀਤਾ ਗਿਆ, ਨਾ ਕਿ ਉਹਦੇ ਵਿੱਚ ਕੋਡ ਕਰਨ ਨਾਲ ਜਿਹੜਾ MSP ਆ ਉਹ ਐਕਟ ਨਹੀਂ ਬਣ ਗਿਆ, ਇੱਕ ਐਕਟ ਦੇ ਵਿੱਚ ਕੋਡ ਕਰਨ ਦੇ ਨਾਲ। ਠੀਕ ਇੱਕ ਮਿੰਟ ਚੱਡਾ ਜੀ, ਦਿਨੇਸ਼ ਚੱਡਾ ਜੀ ਇੱਕ ਮਿੰਟ ਪਲੀਜ਼, ਦਿਨੇਸ਼ ਚੱਡਾ ਜੀ ਜੋ ਦਿੱਲੀ ਕੋਲੇ ਜਿੰਨਾ ਆਉਂਦੇ ਦਿੱਲੀ ਦੇ ਆਰਥਿਕ ਹਾਲਾਤ ਆ, ਜਿੰਨੀ ਉਹਦੇ ਇਕਨੋਮਿਕ ਮਾਡਲ ਹੈ, ਉਹ ਸਰ ਪੰਜਾਬ ਕੋਲੇ ਹੈਗਾ ਦਿਨੇਸ਼ ਚੱਡਾ ਜੀ? ਹਾਂਜੀ, ਜਿਹੜਾ ਦਿੱਲੀ ਦਾ ਸਰ ਅਰਥਚਾਰਾ ਉਹ ਪੰਜਾਬ ਕੋਲੇ ਹੈਗਾ ਸਰ ਉਸ ਦੇ ਮੁਕਾਬਲੇ? ਦੇਖੋ ਸਭ ਤੋਂ ਪਹਿਲਾਂ ਤਾਂ ਨਾ ਤਾਂ ਮੈਂ ਦਿੱਲੀ ਨਾਲੇ ਪੰਜਾਬ ਦੇ ਅਰਥਚਾਰੇ ਨੂੰ ਇਹਦੇ ਵਿੱਚ ਕੰਪੈਰੀਜ਼ਨ ਕਰਨ ਦੀ ਕੋਈ ਗੱਲ ਕੀਤੀ ਹੈ, ਗੱਲ ਹੋਈ ਹੈ ਸਿਰਫ MSP ਸੰਬੰਧੀ ਕਾਨੂੰਨ ਲੈ ਕੇ ਆਉਣ ਦੀ। ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਜਿਹੜੇ ਇਕਨੋਮਿਕ ਸੋਰਸਿਸ ਦੀ, ਤਾਂ ਘੱਟ ਤਾਂ ਪੰਜਾਬ ਦੇ ਕੋਲ ਵੀ ਨਹੀਂ ਹੈ, ਇਹ ਅੱਡ ਗੱਲ ਹੈ ਕਿ ਹੁਣ ਜਿਹੜੇ ਉਹਦੇ ਮੂੰਹ ਹੈ ਪੰਜਾਬ ਦੇ, ਜਿੰਨਾ ਰੈਵਨਿਊ ਜਨਰੇਸ਼ਨ ਹੈ ਉਹਦੇ ਮੂੰਹ ਵੱਖ ਵੱਖ ਮਾਫੀਆ ਦੇ ਵੱਲ ਜਿਹੜੇ ਸਰਕਾਰਾਂ ਨੇ ਮੋੜੇ ਹੋਏ ਹੈ, ਚਾਹੇ ਤੁਸੀਂ ਨਜਾਇਜ਼ ਮਾਈਨਿੰਗ ਦੀ ਗੱਲ ਲੈ ਲਓ, ਚਾਹੇ ਹੋਰ ਵੱਖ ਵੱਖ ਤਰ੍ਹਾਂ ਦੇ ਜਿੰਨੇ ਮਾਫੀਆ ਪੰਜਾਬ ਦੇ ਵਿੱਚ ਚੱਲਦੇ ਆ, ਇਹ ਗੱਲ ਸਾਡੇ ਵੱਲੋਂ ਕਹਿਣ ਦੀ ਲੋੜ ਨਹੀਂ ਹੈ। ਸਰਕਾਰ ਨੇ ਜੋ ਆਪਣੀਆਂ ਹੁਣ ਤੱਕ ਕਮੇਟੀ 'ਚ ਬਣਾਈਆਂ, ਕੈਬਨਿਟ ਦੀਆਂ ਕਮੇਟੀ 'ਚ ਬਣਾਈਆਂ, ਜੋ ਸਿੱਧੂ ਹੋਣਾ ਦੀ ਅਗਵਾਈ 'ਚ ਬਣਾਈਆਂ, ਉਹ ਕਹਿੰਦੀਆਂ ਰਹੀਆਂ ਨੇ ਮਾਈਨਿੰਗ ਦੇ ਬਾਰੇ 'ਚ ਵੀ, ਸ਼ਰਾਬ ਦੇ ਬਾਰੇ 'ਚ ਵੀ, ਹੋਰ ਜਿੰਨੇ ਵੀ ਇਨਕਮ ਜਨਰੇਸ਼ਨ ਦੇ ਸੋਰਸਿਸ ਨੇ ਪੰਜਾਬ ਦੇ ਵਿੱਚ, ਉਹ ਸਾਰਿਆਂ ਦੇ ਮੂੰਹ ਜੇ ਉਹ ਸਿਆਸੀ ਲੋਕਾਂ ਨੇ ਆਪਣੇ ਘਰਾਂ ਦੇ ਵੱਲ ਮੋੜੇ ਹੋਏ ਨੇ, ਤਾਂ ਜਿਹੜਾ ਪੰਜਾਬ ਦਾ ਰੈਵਨਿਊ ਹੈ, ਪੰਜਾਬ ਦੇ ਖਜ਼ਾਨੇ ਆ, ਉਹ ਕਦੋਂ ਭਰਨਗੇ ਔਰ ਕਦੋਂ ਭਰ ਕੇ ਆਮ ਲੋਕਾਂ ਲਈ, ਕਿਸਾਨਾਂ ਲਈ ਉਹ ਖੁੱਲਣਗੇ? ਚਲੋ ਠੀਕ ਹੈ, ਮੈਂ ਇਸ ਨਾਲ ਇਤਫਾਕ ਰੱਖਦਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਕੋਲੇ ਉਨੇ ਰਿਸੋਰਸਸ ਹੈਗੇ ਆ ਜਿਨ੍ਹਾਂ ਤੋਂ ਖਜ਼ਾਨਾ ਇਕੱਠਾ ਕੀਤਾ ਜਾ ਸਕਦਾ, ਮਾਲੀਆ ਬਣਾਇਆ ਜਾ ਸਕਦਾ, ਪਰ ਉਸ ਦੇ ਲਈ ਸੰਜੀਦਾ ਕੌਣ ਹੈਗਾ? ਸਵਾਲ ਇਹੀ ਹੈਗਾ ਕਿਹੜੇ ਟਰੈਕ 'ਤੇ ਆ ਸਿਆਸਤ, ਸਿਆਸਤ ਇੱਕ ਦੂਜੇ ਨੂੰ ਭੰਡੀ ਜਾ ਰਹੀ ਹੈ, ਇਸ ਸਭ ਦੇ ਵਿਚਾਲੇ ਕਿਸਾਨ ਦਾ ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਕਿਸਾਨ ਦਾ ਮੁੱਦਾ ਫੋਕਸ ਕਰ ਰਹੇ ਹਾਂ, ਖੇਤੀ ਸੈਕਟਰ ਦੇ ਮੁੱਦੇ ਫੋਕਸ ਕਰ ਰਹੇ ਹਾਂ, ਆਮ ਜਿਹੜਾ ਕੰਜ਼ਿਊਮਰ ਆ ਉਹਦੇ ਮੁੱਦੇ ਫੋਕਸ ਕਰ ਰਹੇ ਹਾਂ, ਇਸ ਲਈ ਅਸੀਂ ਬੈਠੇ ਹਾਂ। ਕਿਹੜੇ ਟਰੈਕ 'ਤੇ ਸਿਆਸਤ ਹੈ ਅਤੇ ਸਿਆਸਤ ਨੂੰ ਸਵਾਲ ਪੁੱਛ ਰਹੇ ਹਾਂ ਕਿ ਤੁਸੀਂ ਕਿਸੇ ਟਰੈਕ ਤੋਂ ਪਾਸੇ ਤਾਂ ਨਹੀਂ ਹੋ ਰਹੇ, ਵਾਪਸ ਆ ਰਹੇ ਹੋ। ਖੇਤੀ ਕਾਨੂੰਨਾਂ 'ਤੇ ਵਧਿਆ ਸਿਆਸੀ ਖਿਲਾਰਾ, ਕਿਸਾਨ ਸੰਘਰਸ਼ ਨੂੰ ਕਿੱਥੇ ਲੈ ਕੇ ਜਾਏਗਾ? ਦਿਆਲ ਸੋਢੀ ਜੀ, ਜਿਹੜਾ ਤੁਹਾਡਾ ਪਾਰਟੀ ਦਾ ਸਟੈਂਡ ਹੈ ਸਰ, ਉਹ ਸਾਰਿਆਂ ਨੂੰ ਪਤਾ, ਮੈਂ ਵਾਰ ਵਾਰ ਉਹਦੀ ਚਰਚਾ ਵੀ ਨਹੀਂ ਕਰ ਰਿਹਾ ਗਾ। ਦਿਆਲ ਸੋਢੀ, ਜਿਹੜੀਆਂ ਇਹ ਪਾਰਟੀਆਂ ਬਾਕੀ ਪੰਜਾਬ ਦੇ ਵਿੱਚ, ਅਕਾਲੀ ਦਲ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਸਰ ਇਹਨਾਂ ਦਾ ਕਿਸਾਨ ਫੋਕਸ ਹੈ ਜਾਂ ਨਹੀਂ, ਜਾਂ ਵੀ ਭਟਕ ਗਏ ਤੁਹਾਡੇ ਵਾਂਗੂ? ਦੇਖੋ KP ਸਿੰਘ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਭਾਰਤੀ ਜਨਤਾ ਪਾਰਟੀ ਦੀ ਭਟਕਣ ਦੀ ਕੋਈ ਗੱਲ ਨਹੀਂ, ਮੈਨੂੰ ਆਪਣੀ ਗੱਲ ਪੂਰੀ ਕਰ ਲੈਣ ਦਿਓ। ਕਰੋ ਜੀ, ਕਰੋ। ਜਦੋਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੇਸ਼ ਦੇ ਬਣੇ ਨੇ, ਉਦੋਂ ਲੋਕਾਂ ਨੇ ਇੱਕ ਫੁਹਾੜ ਆਈ ਕਿ ਕਣਕ ਨਹੀਂ ਵਿਕਣੀ, ਝੋਨਾ ਨਹੀਂ ਚੱਕਿਆ ਜਾਣਾ। ਫਿਰ ਇੱਕ ਦੂਜੀ ਫੁਹਾੜ ਆਈ ਕਿ ਯੂਰੀਆ ਨਹੀਂ ਮਿਲਣੀ, ਯੂਰੀਆ ਬੰਦ ਹੋ ਜੂਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੱਕ ਯੂਰੀਏ ਦੀ ਕੋਈ ਕਿਤੇ 14 ਤੋਂ ਲੈ ਕੇ 2020 ਆ ਗਿਆ ਕਿਤੇ ਲੈਣ ਲੱਗੀ ਹੋਵੇ, ਮੈਨੂੰ ਇਹ ਤੁਸੀਂ ਸਾਬਤ ਕਰ ਦਿਓ।
ਕਣਕ ਨਾਲ ਚੱਕੀ ਗਈ ਹੋਵੇ, ਝੋਨਾ ਨਾਲ ਚੱਕਿਆ ਗਿਆ ਹੋਵੇ, ਉਹ ਵੀ ਮੈਨੂੰ ਸਾਬਤ ਕਰ ਦਿਓ। ਪਿਛਲੇ 70 ਸਾਲਾਂ ਦੇ ਵਿੱਚ ਕਾਂਗਰਸ ਨੇ ਜੋ ਕਿਸਾਨਾਂ ਦਾ ਹਾਲ ਦੁਰਦਸ਼ਾ ਕੀਤੀ ਹੈ। ਮੇਰੀ ਇੱਕ ਗੁਜ਼ਾਰਿਸ਼ ਹੈ ਸਰ, ਦਿਆਲ ਸੋਢੀ ਜੀ, ਮੇਰੀ ਦਿਆਲ ਸੋਢੀ ਜੀ, ਮੇਰੀ ਗੁਜ਼ਾਰਿਸ਼ ਹੈ, ਦਿਆਲ ਸੋਢੀ ਜੀ 6 ਸਾਲ ਦੇ ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਮੇਰੀ ਗੁਜ਼ਾਰਿਸ਼ ਹੈ ਸਰ, ਮੈਂ ਤੁਹਾਡੇ ਬੀਜੇਪੀ ਦੇ ਹਰ ਲੀਡਰ ਨੂੰ ਸਰ ਕਹਿੰਦਾ, ਦਿਆਲ ਸੋਢੀ ਜੀ ਨਹੀਂ ਹੋਇਆ, ਦਿਆਲ ਸੋਢੀ ਜੀ ਨੂੰ ਬੜੀਆਂ, ਦਿਆਲ ਸੋਢੀ ਜੀ 6000 ਰੁਪਏ ਉਹਨਾਂ ਦੇ ਖਾਤਿਆਂ 'ਚ ਆਇਆ। ਦਿਆਲ ਸੋਢੀ ਜੀ ਸਰ, ਸਰ ਸੁਣ ਲਿਆ ਕਰੋ ਸਰ, ਹਾਂਜੀ ਹਾਂਜੀ ਸਰ ਸੁਣ ਲਿਆ ਕਰੋ, ਮੈਂ ਤੁਹਾਡੇ ਹਰ ਬੀਜੇਪੀ ਦੇ ਬੁਲਾਰੇ ਨੂੰ ਇਹ ਗੱਲ ਕਹਿਣਾ, ਲੀਡਰ ਨੂੰ ਕਹਿਣਾ, 70 ਸਾਲ ਨਾ ਕਿਆ ਕਰੋ ਸਰ, ਤੁਹਾਡੀ ਵੀ ਸਰਕਾਰ ਰਹੀ ਹੈ ਵਿੱਚ, ਥੋੜਾ ਜਿਹਾ ਕੈਲਕੂਲੇਸ਼ਨ ਸਹੀ ਕਰ ਲਿਆ ਕਰੋ। ਉਹ ਚੰਗਾ ਨਹੀਂ ਲੱਗਦਾ ਫਿਰ ਤੁਸੀਂ ਆਪ ਦੀ ਸਰਕਾਰ ਨੂੰ ਤਾਂ ਭੰਡਦੇ ਨਹੀਂ ਸਰ, ਤੁਸੀਂ ਕਹਿੰਦੇ ਨਹੀਂ ਕੁਛ। ਜਿਹੜਾ ਕਾਂਗਰਸ ਦੇ ਵੇਲੇ ਲਿਮਟ ਤੇ ਵਿਆਜ 18% ਸੀ, ਬਾਜਪਾਈ ਜੀ ਨੇ ਆ ਕੇ 7% ਕੀਤਾ, ਔਰ ਮੋਦੀ ਸਾਹਿਬ ਨੇ ਲਿਮਟ ਤੇ ਮਿਲਣ ਵਾਲਾ ਵਿਆਜ ਜਿਹੜਾ ਸੀਗਾ ਉਹ 4% ਕੀਤਾ। ਤੇ ਸਾਡੀ ਐਨਡੀਏ ਦੀ ਤੁਸੀਂ ਆਪ ਦੀ ਗੱਲ ਕਹਿ ਲਈ ਨੇ ਹੁਣ ਸਰ, ਦਿਆਲ ਸੋਢੀ ਤੁਸੀਂ ਆਪ ਦੀ ਗੱਲ ਕਹਿ ਲਈ, ਤੁਸੀਂ ਆਪ ਦੀ ਗੱਲ ਕਹਿ ਲਈ ਸਰ। ਮੇਰਾ ਸਵਾਲ ਹੋਰ ਸੀ ਸਰ, ਤੁਸੀਂ ਮੇਰੇ ਸਵਾਲ ਨੂੰ ਮੋਲਡ ਕਿਉਂ ਕਰ ਦਿੰਦੇ ਹੋ? ਮੇਰਾ ਸਵਾਲ ਤਾਂ ਇਹ ਸੀਗਾ, ਤੁਹਾਡੇ ਬਾਰੇ ਤਾਂ ਸਰ ਸਾਰਿਆਂ ਨੂੰ ਚਾਨਣ ਹੋ ਗਿਆ, ਕਿਸਾਨਾਂ ਦੇ ਕਿੰਨੇ ਹੱਕ ਵਿੱਚ ਹੋ ਤੁਸੀਂ, ਕਾਰਪੋਰੇਟ ਦੇ ਕਿੰਨੇ ਹੱਕ ਵਿੱਚ ਹੋ, ਸਾਰਾ ਜਿਹੜੀਆਂ ਸਿਆਸੀ ਪਾਰਟੀਆਂ ਬੈਠੀਆਂ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਤੁਹਾਡੇ ਸਹਿਯੋਗੀ ਰਹੇ ਅਕਾਲੀ ਦਲ ਹੈ, ਸਰ ਇਹਨਾਂ ਦਾ ਕਿਸਾਨੀ ਫੋਕਸ ਹੈਗਾ ਜਾਂ ਨਹੀਂ ਹੈਗਾ, ਜਾਂ ਐਵੇਂ ਟਰੈਕਟਰ 'ਤੇ ਚੜੇ ਫਿਰਦੇ? ਕੇਪੀ ਸਿੰਘ ਜੀ, ਮੈਂ ਪਹਿਲਾਂ ਵੀ ਇਹ ਗੱਲ ਕਲੀਅਰ ਕੀਤੀ ਹੈ ਕਿ ਕਿਸਾਨੀ ਮੁੱਦੇ ਦੇ ਉੱਤੇ ਸਿਰਫ ਇਹ ਰਾਜਨੀਤੀ ਕਰ ਰਹੇ ਨੇ। ਇਹਨਾਂ ਦਾ 2022 ਦਾ ਜਿਹੜਾ ਇਲੈਕਸ਼ਨ ਹੈ ਉਹ ਟਾਰਗੇਟ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹਨਾਂ ਨੇ ਵਿਧਾਨ ਸਭਾ 'ਚ ਬਿੱਲ ਲਿਆ ਕੇ ਪਹਿਲਾਂ ਹਮਾਇਤ ਕੀਤੀ, ਫਿਰ ਇਹ ਬਾਹਰ ਚਲੇ ਗਏ, ਯੂ ਟਰਨ ਮਾਰ ਲਿਆ, ਔਰ 2017 ਦੇ ਵਿੱਚ ਆਪ ਇਹ ਕਾਨੂੰਨ ਪਾਸ ਕਰੀ ਬੈਠੇ ਹੈ। 2019 ਦੇ ਇਹਨਾਂ ਦੇ ਨੈਸ਼ਨਲ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਾਨੂੰਨਾਂ ਬਾਰੇ ਜ਼ਿਕਰ ਹੈ, ਅਤੇ ਸਾਰੀਆਂ ਗੱਲਾਂ ਹੁਣ ਲੋਕਾਂ ਨੂੰ ਪਤਾ ਹੀ ਲੱਗ ਗਿਆ ਜੀ ਕਿ ਕਿਸ ਤਰ੍ਹਾਂ ਦੀ ਇਹ ਰਾਜਨੀਤੀ ਹੋ ਰਹੀ ਹੈ। ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਕੁਝ ਪਾਰਟੀਆਂ ਨੇ ਕਿਸਾਨਾਂ ਪਿੱਛੇ ਅਸਤੀਫੇ ਵੀ ਦੇ ਤੇ, ਪਾਰਟੀਆਂ ਦਾ ਅਲਾਇੰਸ ਵੀ ਤੋੜ ਲਿਆ, ਔਰ ਵਿਧਾਨ ਸਭਾ ਦੇ ਵਿੱਚ ਬਿੱਲਾਂ ਦੀ ਹਮਾਇਤ ਵੀ ਕਰਤੀ, ਤੇ ਫਿਰ ਅੱਜ ਉਹਨਾਂ ਨੂੰ ਕਿਸਾਨ ਧਰਨਿਆਂ ਵਿੱਚ ਕਿਉਂ ਨਹੀਂ ਬੈਠਣ ਦੇ ਰਹੇ ਜੇ ਉਹ ਕਿਸਾਨਾਂ ਦੇ ਇੰਨੇ ਹਿਤੈਸ਼ੀ ਹੈ? ਚਲੋ ਠੀਕ ਹੈ ਸਰ। ਹਰਦੀਪ ਸਿੰਘ ਗਿੰਗਰਾ, ਅੱਜ ਤੁਹਾਡੇ ਲੀਡਰ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਅਸਤੀਫੇ ਸਮੱਸਿਆ ਦਾ ਹੱਲ ਨਹੀਂ ਗੇ। ਹਰਦੀਪ ਸਿੰਘ ਗਿੰਗਰਾ, ਇਹ ਅਸਤੀਫਿਆਂ ਵਾਲਾ ਸਰ ਸਵਾਲ ਵਿੱਚੋਂ ਕੱਢ ਦਿੱਤਾ ਜਾਵੇ? ਦੇਖੋ, ਦੋ ਤਿੰਨ ਗੱਲਾਂ ਹੈਗੀਆਂ ਕਿ ਵੀ ਪਹਿਲੀ ਗੱਲ ਤਾਂ ਜਿਹੜੀ ਹਰ ਵਾਰੀ ਦਿਆਲ ਸਿੰਘ ਸੋਢੀ ਹੋਰਾਂ ਨੇ ਵੀ ਆਖਿਆ, ਹਰੇਕ ਬੀਜੇ ਦਾ ਬੁਲਾਰਾ ਕਹਿੰਦਾ 2017 ਚ ਆਏ ਸੀਗਾ, 2019 ਦੇ ਮੈਨੀਫੈਸਟੋ ਚ ਆਏ ਸੀ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਪੜ੍ਹ ਲੈਣ, ਜੋ ਤੁਸੀਂ ਕੀਤਾ ਤੇ ਜੋ ਸਾਡੇ ਮੈਨੀਫੈਸਟੋ 'ਚ ਲਿਖਿਆ ਉਹਦੇ 'ਚ ਕੋਈ ਅੰਤਰ ਹੈ ਜਾਂ ਤੁਸੀਂ ਉਹਨੂੰ ਇੱਕੋ ਜਿਹਾ ਸਮਝਦੇ ਹੋ? ਇਸ ਕਰਕੇ ਮੈਂ ਇਹਨਾਂ ਨੂੰ ਇੱਕ ਬੇਨਤੀ ਕਰੂੰਗਾ, ਪੜ੍ਹ ਲੈਣ। ਦੂਜੀ ਗੱਲ ਜਿਹੜੀ ਇਹ ਹਰ ਵਾਰੀ ਕਹਿੰਦੇ ਆ 2022 ਦੀ ਇਲੈਕਸ਼ਨ ਮੱਦੇਨਜ਼ਰ ਰੱਖੀ ਹੈ, ਇੱਥੇ ਸੋਢੀ ਸਾਹਿਬ ਕਹਿ ਦੇਣ ਵੀ ਇਹ ਜਨਤਾ, ਭਾਰਤੀ ਜਨਤਾ ਪਾਰਟੀ ਇਲੈਕਸ਼ਨ ਲੜਨੇ ਨਹੀਂ 2022 ਦੀ ਕਹਿ ਕੇ ਵੇਖ ਲੈਣ, ਅਸੀਂ ਤਾਂ ਲੜਨਾ ਭਾਈ, ਪਰ ਕਿਸਾਨ ਸਾਡੇ ਵੋਟਰ ਹੈ, ਇਹ 'ਚ ਕੋਈ ਦੋ ਰਾਈ ਹੈ ਨਹੀਂ ਗਿਆ। ਪੰਜਾਬ ਦੇ ਵਿੱਚ ਅਸੀਂ ਡਬਲ ਰਾਜਨੀਤੀ ਨਹੀਂ ਕਰਦੇ, ਡਬਲ ਰਾਜਨੀਤੀ ਨਹੀਂ ਕਰਦੇ। ਤੁਸੀਂ ਚੋਣਾਂ ਵਾਸਤੇ ਸਭ ਕੁਝ ਕਰਦੇ ਹੋ, ਮੋਦੀ ਜੀ ਨੂੰ ਪੁੱਛ ਕੇ ਵੇਖੋ ਚੋਣਾਂ ਵਾਸਤੇ ਕੀ ਨਹੀਂ ਕਰਦੇ ਉਹ ਕੱਲ੍ਹ ਕਹਿ ਕੇ ਬਿਹਾਰ 'ਚ ਮੈਂ ਐਂ ਕਰ ਦੂੰਗਾ, ਆਹ ਚੋਣਾਂ ਵਾਸਤੇ ਕੀ ਹੈਗਾ? ਜਿਹੜੀ ਰਾਜਨੀਤਿਕ ਪਾਰਟੀ ਚੋਣਾਂ ਤੋਂ ਗੁਰੇਜ਼ ਕਰਦੀ ਹੈ, ਜਿਹੜੀ ਰਾਜਨੀਤਿਕ ਪਾਰਟੀ ਕਹਿੰਦੀ ਅਸੀਂ ਚੋਣਾਂ ਨਹੀਂ ਲੜਨੀਆਂ, ਜਿਹੜੀ ਪਾਰਟੀ ਰਾਜਨੀਤੀ ਕਹਿੰਦੀ ਚੋਣਾਂ ਵਾਸਤੇ ਅਸੀਂ ਆਹ ਨਹੀਂ ਕਰਨਾ, ਉਹ ਰਾਜਨੀਤਿਕ ਪਾਰਟੀ ਦਾ ਸਾਧ ਬਣ ਜੇ ਜ਼ਿਆਦਾ ਚੰਗਾ। ਤੁਹਾਡੇ ਦਾ ਸਾਧ ਬਣੇ ਹੋਏ ਰਾਜਨੀਤੀ ਆ ਗਏ, ਤੁਸੀਂ ਆਪ ਸਾਧ ਬਣਨ ਨੂੰ ਫਿਰਦੇ ਹੋ, ਕਿਵੇਂ ਹੋ ਸਕਦਾ? ਇਸ ਕਰਕੇ ਬੀਜੇਪੀ ਨੂੰ ਬੋਲਣ ਲੱਗਿਆ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਅਸੀਂ ਲੜਨਾ ਇਲੈਕਸ਼ਨ 2022 ਦਾ ਇਲੈਕਸ਼ਨ ਲੜਨਾ, ਔਰ ਕਿਸਾਨ ਸਾਡੇ ਵੋਟਰ ਆ, ਸਾਨੂੰ ਵੋਟਾਂ ਪਾਉਣਗੇ, ਉਹਨਾਂ ਨੇ ਪਾਈਆਂ ਸਾਨੂੰ 70 ਸੀਟਾਂ ਜਿਤਾਈਆਂ, ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਇਸ ਕਰਕੇ ਸਾਨੂੰ ਵੋਟਾਂ ਪਾਉਣਗੇ 2022 'ਚ। ਤੁਸੀਂ ਕਿਹਾ ਸੀ ਕਿਸਾਨ ਹਿਤੈਸ਼ੀ ਆ ਸਰ, ਸਰ ਇਹ ਬੀਜੇਪੀ ਤੁਹਾਨੂੰ ਸਵਾਲ ਕਰਦੀ, ਤੁਹਾਨੂੰ ਬੜਾ ਚੁਭਣਾ ਸੀਗਾ, ਮੈਂ ਸਵਾਲ ਕਰ ਰਿਹਾ ਹਰਦੀਪ ਸਿੰਘ ਗਿੰਗਰਾ, ਜੋ 2022 ਜਿਹੜਾ 2022 ਜਿਹੜਾ ਤੁਸੀਂ ਕਹਿ ਕੇ ਜਾ ਰਹੇ ਹੋ ਹਰਦੀਪ ਸਿੰਘ ਗਿੰਗਰਾ, ਉਹ 2022 ਵਿੱਚ ਜਿਹੜੇ ਸਰ ਤੁਸੀਂ ਮੈਨੀਫੈਸਟੋ ਵਿੱਚ ਆਪਣੇ 'ਚ ਵਾਅਦੇ ਕੀਤੇ ਇੱਥੇ ਸੂਬੇ ਦੇ, ਸਰ ਉਹ ਜ਼ਰੂਰ ਪੂਰੇ ਕਰਕੇ ਫਿਰ ਕਿਸਾਨਾਂ ਤੋਂ ਵੋਟਾਂ ਮੰਗੀਓ ਸਰ, ਇਕੱਲੇ ਇਸ ਮੁੱਦੇ 'ਤੇ ਨਾ ਮੰਗ ਲਿਓ। ਉਹ ਭਾਈ ਦੇਖੋ, ਮੈਂ ਤੁਹਾਨੂੰ ਦੱਸਦਾ, ਕੇਪੀ ਵਾਅਦਾ ਕਿਤੇ ਇਹ ਤਾਂ ਨਹੀਂ ਕੀਤਾ ਸੀਗਾ ਵੀ ਅਸੀਂ ਕੱਲ੍ਹ ਨੂੰ ਨਿਭਾ ਦਿਆਂਗੇ, ਇਹ ਸਾਡੇ ਵਾਅਦੇ ਨਾ ਠੀਕ ਹੈ ਸਰ ਦੀ ਖਾਤਰ ਤਾਂ ਸਾਡਾ ਆਰਡੀਐਫ ਰੋਕ ਲਿਆ, ਠੀਕ ਠੀਕ ਹੈ ਸਰ, ਸਾਡੇ ਵਾਅਦੇ ਨਾ ਪੂਰੇ ਹੋਣ ਦੀ ਖਾਤਰ ਸਾਡਾ ਜੀਐਸਟੀ ਰੋਕ ਲਿਆ, ਠੀਕ ਹੈ, ਉਹ ਤੁਸੀਂ ਆ ਸਾਰੇ ਕਹੀ ਜਾਂਦੇ ਹੋ ਕਾਨੂੰਨ ਬਣਾਓ ਐਮਐਸਪੀ ਦਾ, ਜੇ ਸਾਰੇ ਵਾਅਦੇ ਆਰਡੀਐਫ ਚੰਡਾ ਸਾਹਿਬ ਹੋਣੇ ਨੇ, ਠੀਕ ਦਿਨੇਸ਼ ਚੱਡਾ ਜੀ, ਸਰ ਸਵਾਲ ਇਹ ਹੈਗਾ ਕਿ ਜਿਸ ਤਰੀਕੇ ਨਾਲ ਜੀ ਐਸ ਟੀ ਦਾ ਰਿਫੰਡ ਹੈ ਸੈਂਟਰ ਨੇ ਰੋਕਿਆ, ਉਹ ਸਵਾਲ ਕੈਪਟਨ ਅਮਰਿੰਦਰ ਸਿੰਘ ਨੇ ਉੱਥੇ ਜਾ ਕੇ ਵੀ ਖੜਾ ਕੀਤਾ ਦਿੱਲੀ,
आरडीएफ का पैसा रोकिया वो भी फंड खड़ा मुद्दा खड़ा होया। दिनेश चड्डा जी, अरविंद केजरीवाल पराली के मुद्दे पर बोलते हैं, प्रदूषण के मुद्दे पर बोलते हैं, एम एस पी की गरंटी के मुद्दे पर बोलते हैं, वो खुदमुख्तियारी की गल करते सर, वो गल करनी उन्होंने बंद करती, की गल हो गई दिनेश चड्डा जी? देखो अरविंद, जो आम आदमी पार्टी ने दिल्ली के धरना लाया इस मुद्दे से, तो अरविंद केजरीवाल जी वो आए, अरविंद केजरीवाल ने उन्होंने लीड किया, ये सारिया गल्लां बोलिया ने। जिन्नी लीडरशिप बोल रही है, पंजाब की जिन्नी लीडरशिप इस स्ट्रगल लगी हुई है, अरविंद केजरीवाल जी की अगवाई लगी हुई है। अरविंद केजरीवाल पार्टी के नैशनल लीडर ने, किसी भी पार्टी के लै लो जिहड़ियां जो भी गल्लां ने, सारियां गल्लां हर बार जिहड़ियां नैशनल लीडर ने नहीं बोलियां हुंदियां। जे स्टेट लीडरशिप बोल रही है तो अरविंद केजरीवाल जी की लीडरशिप के थले ही बोल रही है, उन्हां दी अगवाई दे हेठ ही गल कर रही है। और उस चीज़ नूं लैके जेकर दिल्ली दे विच धरना लाया गया, जदों दिल्ली दे विच धरना लग्गिया वह काले कानूनां दे जिहड़े विरोध दे विच भी सी, और इस गल दे विरोध दे विच भी सी कि जिहड़े राज्यां दे अधिकारां दे उपर, पंजाब दे अधिकार दे उपर केंद्र ने जो हमला किया, राज की सूची के विषय के उपर आप कानून बनाया, उस धरने अरविंद केजरीवाल जी ने अगवाई की, उत्थे केंद्र सरकार के खिलाफ अरविंद केजरीवाल जी ने खुद उस धरने की जिहड़ी है अगवाई की है। जिथों तक किंगरा जी ने दूजी गल कही है कि जी एस टी ते कानून बनया होया बट पैसे नहीं आ रहे, किंगरा जी चाहे पैसे नहीं आ रहे पर तुसीं मंग तां तां ही कर रहे हो ना, जे कानून बनया होया, जे कानून बनया होया तां ही तुसीं जिहड़ा उहदा हिसाब किताब करके रोज अखबारां दे विच रख रहे हो कि इन्ना पैसा ਸਾਡਾ ਇੰਨਾ ਪੈਸਾ ਪੈਂਡਿੰਗ ਹੈ, ਇੰਨਾ ਆਣਾ ਚਾਹੀਦਾ, ਜੇ ਉਹ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਹੈ ਤਾਂ ਹੀ ਮੰਗ ਕਰ ਲਿਓ ਨਾ ਜੀ। ਚੱਡਾ ਸਾਹਿਬ, ਤੁਸੀਂ ਵਕੀਲ ਹੋ, ਦੁਨੀਆ ਦੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਘੱਟ ਕਾਨੂੰਨ ਹੈ, ਡੈਮੋਕ੍ਰੇਸੀਆਂ ਕਨਵੈਨਸ਼ਨ ਤੇ ਟ੍ਰੈਡੀਸ਼ਨ ਤੇ ਵੀ ਚੱਲਦੀਆਂ। ਠੀਕ ਹੈ ਸਰ, ਹਰਦੀਪ ਸਿੰਘ ਮੈਂ ਦਿਨੇ ਠੀਕ ਹੈ ਸਰ, ਅਸੀਂ ਆਸ ਰੱਖੀਏ ਵੀ ਤੁਸੀਂ ਹੁਣ ਰੂਲ ਆਫ ਲਾ ਦੀ ਜਗ੍ਹਾ ਕਨਵੈਨਸ਼ਨ ਜਾਂ ਟ੍ਰੈਡੀਸ਼ਨ ਤੇ ਹੀ ਚਲਾਣੀ ਚਾਹੁੰਦੇ ਹੋ ਆਪਣੀ ਡੈਮੋਕ੍ਰੇਸੀ ਨੂੰ। ਡਿਵੈਲਪ ਹੋ ਜਾਏਗੀ, ਉਹ ਤਾਂ ਬਹੁਤ ਸੁਧਾਰ ਡਿਵੈਲਪ ਹੋ ਜਾਏਗਾ। ਠੀਕ ਹੈ, ਤੁਸੀਂ ਇਹ ਫਿਰ ਐਲਾਨ ਕਰ ਦਿਓ ਆਪਣੀ ਪਾਰਟੀ ਵੱਲੋਂ, ਇਹ ਰਾਹੁਲ ਗਾਂਧੀ ਜੀ ਵੱਲੋਂ। ਮੈਂ ਫਾਲੋ ਕਰਦਾ, ਤੁਸੀਂ ਰਾਹੁਲ ਗਾਂਧੀ ਜੀ ਤੋਂ, ਸੋਨੀਆ ਗਾਂਧੀ ਜੀ ਤੋਂ ਐਲਾਨ ਕਰਾ ਦਿਓ ਕਿ ਸਾਨੂੰ ਸੰਵਿਧਾਨ ਦੀ ਲੋੜ ਨਹੀਂ ਹੈ, ਅਸੀਂ ਹੁਣ ਜਿਹੜਾ ਕਨਵੈਨਸ਼ਨ ਦੇ ਮੁਤਾਬਕ ਹੀ ਚੱਲਣਾ ਚਾਹੁੰਦੇ ਹਾਂ। ਚਲੋ ਇੱਕ ਕਿਸੇ ਹੋਰ ਪਾਸੇ ਆਪਾਂ ਜਾ ਰਹੇ ਹਾਂ, ਆਪਾਂ ਇੱਕ ਛੋਟਾ ਬ੍ਰੇਕ ਲੈ ਲਈਏ ਸਰ, ਬ੍ਰੇਕ ਤੋਂ ਵਾਪਸ ਆਉਂਦੇ ਹਾਂ, ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ, ਸਵਾਲ ਬਹੁਤ ਸਾਰੇ ਲੈਣੇ ਆ, ਕਿਹੜੇ ਟਰੈਕ 'ਤੇ ਸਿਆਸਤ ਦਾ ਪੂਰਾ ਟਰੈਕ ਹੈ ਇੱਥੇ ਕਲੀਅਰ ਹੋ ਜਾਵੇਗਾ। ਡਿਬੇਟ ਅਸੀਂ ਇਸ ਲਈ ਕਰਦੇ ਹਾਂ ਕਿ ਤੁਹਾਨੂੰ ਮੁੱਦਾ ਸਮਝ ਆ ਜਾਵੇ, ਅਤੇ ਸਿਆਸਤ ਦਾ ਟਰੈਕ ਅਸੀਂ ਤੁਹਾਨੂੰ ਸਮਝਾਉਣ ਬੈਠੇ ਹਾਂ, ਸਿਆਸਤ ਦਾ ਰੋਡ ਮੈਪ ਕੀ ਹੈ ਇਹ ਵੀ ਸਮਝਾਉਣ ਬੈਠੇ ਹਾਂ। ਬ੍ਰੇਕ ਤੋਂ ਵਾਪਸ ਆ ਕੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਹੋਰ ਸਵਾਲ ਕਰੀਏ ਅਤੇ ਸਾਨੂੰ ਤੁਹਾਨੂੰ ਹੋਰ ਸਮਝ ਆ ਜਾਵੇ। ਖੇਤੀ ਕਾਨੂੰਨਾਂ 'ਤੇ ਵਧਿਆ ਸਿਆਸੀ ਖਿਲਾਰਾ, ਕਿਸਾਨ ਸੰਘਰਸ਼ ਨੂੰ ਕਿੱਥੇ ਲਿਜਾਏਗਾ? ਦਿਨੇਸ਼ ਚੱਡਾ ਜੀ, ਇੱਕ ਮੈਂ ਤੁਹਾਡੇ ਤੋਂ ਆਖਰੀ ਹਿੱਸੇ ਵਿੱਚ ਆ ਸੀ ਦਿਨੇਸ਼ ਚੱਡਾ ਜੀ, ਦਿਨੇਸ਼ ਆਪਾਂ ਆਪਸ ਗੱਲ ਕਰਨੀ ਬੰਦ ਕਰ ਦਈਏ ਤੁਹਾਡੀ ਜੀ। ਦਿਨੇਸ਼ ਚੱਡਾ ਜੀ, ਦਿਨੇਸ਼ ਚੱਡਾ ਜੀ, ਦਿਨੇਸ਼ ਚੱਡਾ ਜੀ, ਸਰ ਸਵਾਲ ਸੁਣ ਲਓ ਸਰ, ਆਪਾਂ ਆਪਸ ਗੱਲਬਾਤ ਕਰ ਲਾਂਗੇ। ਦਿਨੇਸ਼ ਚੱਡਾ ਜੀ, ਮੇਰਾ ਸਵਾਲ ਇਹ ਸੀਗਾ, ਤੁਸੀਂ ਕਹਿ ਰਹੇ ਸੀ ਵੀ ਸਾਰਾ ਕੁਛ ਕੌਮੀ ਲੀਡਰ ਨਹੀਂ ਬੋਲਦੇ ਹੁੰਦੇ ਗੇ, ਸਟੇਟ ਲੀਡਰਸ਼ਿਪ ਵੀ ਉਹਨਾਂ ਦੀ ਅਗਵਾਈ ਵਿੱਚ ਚੱਲਦੀ ਪਈ ਹੈ। ਦਿਨੇਸ਼ ਚੱਡਾ ਜੀ, ਮੇਰਾ ਸਵਾਲ ਇਹ ਸੀਗਾ, ਜਿਹੜਾ ਸਵਾਲ ਸਾਰੇ ਪੁੱਛ ਰਹੇ ਹੈ ਕਿ ਅਰਵਿੰਦ ਕੇਜਰੀਵਾਲ ਧਰਨਿਆਂ ਤੋਂ ਨਿਕਲ ਕੇ ਇੱਥੋਂ ਤੱਕ ਪਹੁੰਚਿਆ ਹੈ, ਕੈਪਟਨ ਅਮਰਿੰਦਰ ਸਿੰਘ ਦੇ ਧਰਨੇ ਨੂੰ ਤੁਸੀਂ ਡਰਾਮਾ ਕਿਉਂ ਕਰਾਰ ਦੇ ਰਹੇ ਹੋ? ਦੇਖੋ, ਧਰਨਿਆਂ ਚੋਂ ਨਿਕਲ ਕੇ ਪਹੁੰਚੇ ਆ, ਬਟ ਧਰਨਾ ਜਿਹੜਾ ਉਹ ਰਾਈਟ ਡਾਇਰੈਕਸ਼ਨ ਦੇ ਵਿੱਚ ਹੋਣਾ ਚਾਹੀਦਾ, ਜੋ ਤਾਂ ਕੈਪਟਨ ਸਾਹਿਬ ਨੂੰ, ਜੋ ਕੈਪਟਨ ਸਾਹਿਬ ਨੂੰ ਆਪ ਕਰਨਾ ਚਾਹੀਦਾ ਸੀਗਾ ਸਟੇਟ ਦੀ ਅਸੈਂਬਲੀ ਦੇ ਵਿੱਚ, ਉਹਨਾਂ ਨੇ ਨਹੀਂ ਕੀਤਾ। ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਕਿ ਕੇਰਲਾ ਗਵਰਨਮੈਂਟ ਨੇ ਜਿਹੜਾ ਕਾਨੂੰਨ ਪਾਸ ਕੀਤਾ ਐਮ ਐਸ ਪੀ ਦੇ ਸੰਬੰਧੀ, ਤੇ ਉਹ ਪੰਜਾਬ ਨੇ ਜੇਕਰ ਕੋਈ ਕਾਨੂੰਨ ਜਿਹੜਾ ਲੈ ਕੇ ਆਏ ਪੰਜਾਬ ਵਿਧਾਨ ਸਭਾ ਦੇ ਵਿੱਚ, ਪੰਜਾਬ ਦਾ ਜੋ ਕਾਨੂੰਨ ਆਇਆ ਉਹ ਕਾਨੂੰਨ ਆਪਣੇ ਆਪ ਦੇ ਵਿੱਚ। ਦਿਨੇਸ਼ ਚੱਡਾ ਜੀ ਸਰ ਮਾਫ ਕਰਨਾ, ਤੁਸੀਂ ਕੇਰਲਾ ਦੀ ਐਗਜ਼ਾਮਪਲ ਦੇ ਦਿਓ, ਛੱਤੀਸਗੜ੍ਹ ਦੀ ਵੀ ਦੇ ਦਿਓ ਸਰ, ਤੁਹਾਨੂੰ ਕੋਈ ਨਹੀਂ ਰੋਕ ਸਕਦਾ ਗਾ। ਦਿਨੇਸ਼ ਚੱਡਾ ਜੀ, ਤੁਸੀਂ ਦਿੱਲੀ ਦੀ ਐਗਜ਼ਾਮਪਲ ਇੱਥੇ ਰੱਖਦੇ ਤਾਂ ਮੈਨੂੰ ਹੋਰ ਚੰਗਾ ਲੱਗਦਾ ਵੀ ਅਸੀਂ ਆਹ ਕਰਤਾ ਭਾਈ। ਮੈਂ ਦਿੱਲੀ ਪਰ ਵੀ ਆ ਜਾਂਦਾ, ਤੁਸੀਂ ਮੇਰੀ ਗੱਲ ਸੁਣੋ ਜੀ, ਮੈਨੂੰ ਮੇਰੀ ਗੱਲ ਰੱਖਣ ਦਾ ਟਾਈਮ ਦਿਓ। ਤੁਸੀਂ ਪਹਿਲਾਂ ਜਿਹੜੇ ਰਾਜਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਹੈ, ਪਹਿਲਾਂ ਉਸ 'ਤੇ ਮੇਰਾ ਜਵਾਬ ਲੈ ਲਓ। ਜੋ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੀਤਾ ਪਿਛਲੇ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ, ਉਹ ਆਪਣੇ ਆਪ ਦੇ ਵਿੱਚ ਰਾਜਾਂ ਦੇ ਅਧਿਕਾਰਾਂ ਦੇ ਉੱਪਰ ਹਮਲਾ ਹੈ, ਕਿਉਂਕਿ ਜਿਹੜੇ ਕੇਂਦਰ ਦੇ ਕਾਨੂੰਨ ਬਣੇ ਨੇ, ਇਸ ਵੇਲੇ ਮੌਕਾ ਸੀ ਕਿ ਜੇਕਰ ਕੋਈ ਲੰਬੀ ਕਾਨੂੰਨੀ ਲੜਾਈ ਲੜੀ ਜਾਂਦੀ ਹੈ ਕਿ ਕੇਂਦਰ ਨੇ ਕਿਵੇਂ ਕਾਨੂੰਨ ਬਣਾ ਦਿੱਤਾ ਰਾਜ ਦੇ ਵਿਸ਼ੇ ਦੇ ਉੱਪਰ, ਸੋ ਰਾਜ ਦਾ ਪੱਖ ਜਿਹੜਾ ਉਹ ਮਜ਼ਬੂਤੀ ਨਾਲ ਰੱਖਿਆ ਜਾਣਾ ਜ਼ਰੂਰੀ ਸੀ ਕਿ ਰਾਜ ਵੀ ਨਿੱਤਰ ਕੇ ਆਉਂਦਾ ਔਰ ਆਪਣੇ ਵਿਸ਼ੇ ਦੇ ਉੱਪਰ ਆਪ ਫੂਕ ਵਜਾ ਕੇ ਜਿਹੜਾ ਕਾਨੂੰਨ ਬਣਾਉਂਦਾ, ਪਰ ਰਾਜ ਨੇ ਉਹਦੇ ਤੇ ਐਸਾ, ਪੰਜਾਬ ਨੇ ਐਸਾ ਕੰਮ ਕਰ ਲਿਆ ਜਿਹਦੇ ਨਾਲ ਜਿਹੜੀ ਸੰਵਿਧਾਨਿਕ ਲੜਾਈ ਦੇ ਵਿੱਚ ਜਿਹੜਾ ਰਾਜ ਦਾ ਪੱਖ ਹੈ ਉਹ ਬਹੁਤ ਪਿੱਛੇ ਰਹਿ ਗਿਆ।
ਸੋ ਜੇ ਹੁਣ ਪੰਜਾਬ ਦੀ ਸਰਕਾਰ ਜਿਹੜੀ ਕਾਂਗਰਸ ਦੀ ਸਰਕਾਰ ਹੈ ਉਹ ਆਪ ਹੀ ਇਸ ਲੜਾਈ ਨੂੰ ਹਾਰਨ ਵੱਲ ਤੁਰੀ ਹੋਈ ਹੈ ਤਾਂ ਉਹਦੇ ਵਿੱਚ ਹੋਰ ਕੋਈ ਕੀ ਕਰ ਸਕਦਾ ਜਦ ਤੱਕ ਅਰਵਿੰਦ ਕੇਜਰੀਵਾਲ ਜੀ ਦੀ ਗੱਲ ਹੈ ਅਰਵਿੰਦ ਕੇਜਰੀਵਾਲ ਜੀ ਨੇ ਕਦੇ ਨਹੀਂ ਕਿਹਾ ਕਿ ਜੇਕਰ ਕੇਂਦਰ ਨੇ ਰਾਜ ਦੀ ਸੂਚੀ ਦੇ ਉੱਪਰ ਵਿਸ਼ਾ ਬਣਾਇਆ ਤਾਂ ਉਹ ਚੰਗਾ ਕੀਤਾ ਸਗੋਂ ਅਰਵਿੰਦ ਕੇਜਰੀਵਾਲ ਜੀ ਨੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਦਿੱਲੀ ਦੇ ਧਰਨੇ ਦੇ ਵਿੱਚ ਉਸ ਚੀਜ਼ ਦਾ ਵਿਰੋਧ ਕੀਤਾ ਆਮ ਆਦਮੀ ਪਾਰਟੀ ਨੇ ਕਿ ਉਹ ਜੇ ਕੇਂਦਰ ਨੇ ਅਜਿਹਾ ਕਾਨੂੰਨ ਬਣਾ ਕੇ ਬਿਲਕੁਲ ਗਲਤ ਕੀਤਾ ਚਲੋ ਮੇਰੇ ਸਵਾਲ ਦਾ ਹਜੇ ਵੀ ਜਵਾਬ ਨਹੀਂ ਮਿਲਿਆ ਜਿਹੜਾ ਦਿੱਲੀ ਦਾ ਸਵਾਲ ਮੈਂ ਕੀਤਾ ਸੀ ਦਿੱਲੀ ਵਿਧਾਨ ਸਭਾ ਦਾ ਤੁਸੀਂ ਕੇਰਲਾ ਛੱਤੀਸਗੜ੍ਹ ਦੀ ਐਗਜ਼ਾਮਪਲ ਦੇ ਸਕਦੇ ਹੋ ਕਿ ਦਿੱਲੀ ਦੇ ਵਿੱਚ ਜੇਕਰ ਹੁਣ ਜਿਵੇਂ ਪਹਿਲਾਂ ਪ੍ਰੋਗਰੈਸਿਵ ਕਹਿ ਕੇ ਹਟੇ ਹੈ ਜੇ ਦਿੱਲੀ ਦੇ ਵਿੱਚ ਜਦੋਂ ਅਸੀਂ ਕੁਝ ਕਰ ਲਈ ਜਾਂਦੇ ਹਾਂ ਤਾਂ ਆਲਰੇਡੀ ਜਿਹੜਾ ਆ ਰਿਹਾ ਕਿ ਇਲੈਕਸ਼ਨ ਦਾ ਟਰੈਕ ਤਿਆਰ ਕੀਤਾ ਜਾ ਰਿਹਾ ਕਿਉਂਕਿ ਦਿੱਲੀ ਦੇ ਵਿੱਚ ਜਿੰਨੀ ਕਿਸਾਨੀ ਹੈ ਆਲਰੇਡੀ ਉਹਨਾਂ ਨੂੰ ਵਧੀਆ ਰੇਟ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਰਹੀ ਹੈ ਇਸੇ ਕਰਕੇ ਦਿੱਲੀ ਦੇ ਵਿੱਚ ਤੁਹਾਨੂੰ ਕੋਈ ਜਿਹੜੇ ਕਿਸਾਨਾਂ ਦੀ ਕੋਈ ਹਾਈ ਕਲਾਟ ਜਾਂ ਧਰਨੇ ਦੇਖਣ ਨੂੰ ਨਹੀਂ ਮਿਲ ਰਿਹਾ ਵੈਸੇ ਵੀ ਤੁਹਾਨੂੰ ਪਤਾ ਕਿ ਦਿੱਲੀ ਦੇ ਵਿੱਚ ਕਿਸਾਨੀ ਜਿਹੜੀ ਆ ਉਹ ਕਿੰਨੀ ਕੁ ਹੈ ਪੰਜਾਬ ਦੇ ਠੀਕ ਹੈ ਨਹੀਂ ਇਹ ਬਿਲਕੁਲ ਦਰੁਸਤ ਫਰਮਾ ਰਹੇ ਤੁਸੀਂ ਇਹਦਾ ਮਤਲਬ ਪੰਜਾਬ ਦੇ ਵਿੱਚ ਦਿੱਲੀ ਮਾਡਲ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ ਨਾ ਦਿੱਲੀ ਦੇ ਵਿੱਚ ਕਿਸਾਨੀ ਹੋਰ ਹੈ ਉੱਥੇ ਭੂਗੋਲਿਕ ਸਥਿਤੀ ਹੋਰ ਹੈ ਇੱਥੇ ਹੋਰ ਹੈ ਇੱਥੇ ਇਕਨੋਮਿਕ ਕੰਡੀਸ਼ਨ ਹੋਰ ਹੈ ਉੱਥੇ ਦੀ ਹੋਰ ਹੈ ਨਹੀਂ ਕਰਨਾ ਚਾਹੀਦਾ ਨਾ ਪੰਜਾਬ ਦੇ ਵਿੱਚ ਜਦੋਂ ਅਸੀਂ ਦਿੱਲੀ ਮਾਡਲ ਦਾ ਜ਼ਿਕਰ ਕਰਦੇ ਹਾਂ ਤਾਂ ਪੰਜਾਬ ਵੀ ਦਵੇ ਦਿੱਲੀ ਵਾਲੇ ਰੇਟ ਪੰਜਾਬ ਦਿੱਲੀ ਵਾਲੇ ਠੀਕ ਹੈ ਸਰ ਠੀਕ ਹੈ ਇਕਨੋਮਿਕ ਮਾਡਲ ਪੰਜਾਬ ਤੇ ਦਿੱਲੀ ਦਾ ਮੈਚ ਨਹੀਂ ਕੀਤਾ ਜਾ ਸਕਦਾ ਪਰ ਰੇਟ ਇਹੋ ਜਿਹੇ ਮਿਲਣ ਜੋ ਦਿੱਲੀ ਕੋਲੇ ਖਜ਼ਾਨਾ ਹੋ ਜਾ ਪੰਜਾਬ ਦੇ ਖਜ਼ਾਨਾ ਇਕਨੋਮਿਕ ਮਾਡਲ ਵੀ ਮੈਚ ਕੀਤਾ ਜਾ ਸਕਦਾ ਜੇਕਰ ਲੁੱਟ ਕਰਨੀ ਹਾਂ ਉਹ ਉਸ ਗੱਲ ਨਾਲ ਮੈਂ ਸਹਿਮਤ ਹਾਂ ਸਰ ਉਸ ਗੱਲ ਨਾਲ ਮੈਂ ਸਹਿਮਤ ਹਾਂ ਨਹੀਂ ਛੱਡਾ ਉਸ ਗੱਲ ਨਾਲ ਮੈਂ ਸਹਿਮਤ ਕੀਤਾ ਜਾ ਸਕਦਾ ਉਸ ਗੱਲ ਨਾਲ ਮੈਂ ਸਹਿਮਤ ਹਾਂ ਮਾਈਨਿੰਗ ਮਾਫੀਆ ਦੇ ਖਿਲਾਫ ਤੁਸੀਂ ਵੀ ਲੜਾਈ ਲੜ ਰਹੇ ਹੋ ਮੈਂ ਉਸ ਗੱਲ ਨਾਲ ਸਹਿਮਤ ਹਾਂ ਦਿਆਲ ਸੋਢੀ ਜੀ ਦਿਆਲ ਸੋਢੀ ਜੀ ਹੁਣ ਤੁਸੀਂ ਇਹ 2022 ਤੋਂ ਸਰ ਅੱਗੇ ਪਿੱਛੇ ਵੀ ਸੋਚ ਲਓ ਪੰਜਾਬ ਦੀ ਹੋਣ ਦਾ ਸਵਾਲ ਹੈ ਇਹ ਸੰਘੀ ਢਾਂਚੇ ਦਾ ਸਵਾਲ ਹੈ ਸਰ ਤੁਸੀਂ ਹਰ ਕੁਝ ਫੋਕਸ 2022 ਤੇ ਜਾ ਕੇ ਕਰ ਦਿੰਦੇ ਹੋ ਦਿਆਲ ਸੋਢੀ ਜੀ ਕਿ ਤੁਹਾਨੂੰ ਕਿਹਾ ਗਿਆ ਕਿ ਇਸ ਤੋਂ ਅੱਗੇ ਪਿੱਛੇ ਨਹੀਂ ਹੋਣਾਗਾ ਦੇਖੋ ਕੇਪੀ ਸਿੰਘ ਜੀ ਜਦੋਂ ਤੁਸੀਂ ਸਵਾਲ ਕਰਦੇ ਹੋ ਤੇ ਜਿਹੋ ਜਿਹਾ ਤੁਸੀਂ ਸਵਾਲ ਕਰਦੇ ਹੋ ਉਹਦਾ ਮੈਨੂੰ ਉੱਤਰ ਵੀ ਦੇਣਾ ਪੈਂਦਾ ਮੈਂ ਤੁਹਾਨੂੰ ਜਿਹੜੀ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਜੋ ਅੱਜ ਪੰਜਾਬ ਦੇ ਵਿੱਚ ਰਾਜਨੀਤੀ ਚੱਲ ਰਹੀ ਹੈ ਉਹ ਸਾਰੇ ਪੰਜਾਬ ਦੇ ਵਾਸੀਆਂ ਨੂੰ ਪਤਾ ਕਿ ਰਾਜਨੀਤੀ ਕਿੱਥੇ ਹੋ ਰਹੀ ਹੈ ਕਿਸ ਵਿਸ਼ੇ 'ਤੇ ਹੋ ਰਹੀ ਹੈ ਮੇਰਾ ਕਹਿਣਾ ਇਹ ਹੈ ਕਿ ਜੇ ਤਿੰਨੋਂ ਪਾਰਟੀਆਂ ਇਕੱਠੀਆਂ ਕਿਸਾਨਾਂ ਦੀ ਹਮਦਰਦੀ ਹੈ ਅਤੇ ਇਕੱਠੀਆਂ ਤਿੰਨੋਂ ਪਾਰਟੀਆਂ ਕਿਸਾਨਾਂ ਦੀ ਅਗਵਾਈ ਹੇਠ ਦਿੱਲੀ ਜਾਣ ਉੱਥੇ ਜਾ ਕੇ ਗੱਲ ਕਰਨ ਮੁੱਖ ਮੰਤਰੀ ਆਪਣੇ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਲੈਣ ਇਹ ਤਿੰਨੋਂ ਆਪ ਇਕੱਠੇ ਹੋ ਕੇ ਜਾਂਦੇ ਨਹੀਂ ਜਿੰਨੀ ਰਾਜਨੀਤੀ ਹੈ ਸਾਰੀ ਉਹ ਕਰ ਰਹੇ ਆ ਫਿਰ ਵਿਸ਼ਾ ਸਾਹਮਣੇ ਇਹੀ ਆ ਜਾਂਦਾ ਹੈ ਕਿ ਅਸੀਂ 2022 ਦੇ ਇਲੈਕਸ਼ਨ ਨੂੰ ਲੈ ਕੇ ਚੱਲ ਰਹੇ ਹਾਂ ਮੇਰਾ ਮੈਂ ਹਾਂਜੀ ਚਲੋ ਠੀਕ ਹੈ ਤੁਹਾਡੀ ਗੱਲ ਵੀ ਇੱਦਾਂ ਕਰਕੇ ਵੀ ਤੁਹਾਨੂੰ ਫਿਰ 2022 ਦਿਸਦਾ ਸਰ ਮੈਂ ਇਹ ਕਹਿੰਦਾ ਤੁਸੀਂ ਇਹਨਾਂ ਦੀ ਇੰਤਜ਼ਾਰ ਕਿਉਂ ਕਰਦੇ ਪਏ ਕਿਸਾਨਾਂ ਦੇ ਪਿੱਛੇ ਲੱਗਣ ਸਰ ਤੁਸੀਂ ਕਿਸਾਨਾਂ ਲਈ ਦਰਵਾਜ਼ਾ ਖੋਲ ਦਿਓ ਨਾ ਕਿਸਾਨਾਂ ਨਾਲ ਤਾਂ ਤੁਸੀਂ ਗੱਲਬਾਤ ਨਹੀਂ ਕਰਦੇ ਪਏ ਤੁਸੀਂ ਇਹ ਕਹਿੰਦੇ ਪ੍ਰਧਾਨ ਮੰਤਰੀ ਤੋਂ ਇਹ ਸਮਾਂ ਲੈਣ ਕਿਉਂ ਲੈਣ ਸਰ ਕਿਸਾਨਾਂ ਨੂੰ ਸਮਾਂ ਕਿਉਂ ਨਹੀਂ ਦਿੰਦੇ ਤੁਸੀਂ ਕਿਉਂ ਤੁਸੀਂ ਸਿਆਸਤ ਦੀ ਵੇਟ ਕਰੀ ਜਾਂਦੇ ਹੋ ਕੇ ਪੀ ਸਿੰਘ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਉਣ ਵਾਲੇ 5-4 ਦਿਨਾਂ ਦੇ ਵਿੱਚ ਕਿਸਾਨਾਂ ਨੂੰ ਸੱਦਾ ਮਿਲਣ ਜਾ ਰਿਹਾ ਹੈ ਕਿਸਾਨਾਂ ਦੇ ਨਾਲ ਗੱਲਬਾਤ ਹੋਣ ਜਾ ਰਹੀ ਹੈ ਇਹ ਬਿਲਕੁਲ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਚਲੋ ਸਰਜੀਤ ਜਿਆਨੀ ਵਾਂਗੂ ਤਾਂ ਨਹੀਂ ਕਿਤੇ ਕਹਿ ਰਹੇ ਸਰਜੀਤ ਜਿਆਨੀ ਨੇ ਵੀ ਸਰ ਇਸੇ ਮੰਚ 'ਤੇ ਕਿਹਾ ਸੀਗਾ ਜਲਦੀ ਗੱਲਬਾਤ ਹੋਊਗੀ ਖੇਤੀਬਾੜੀ ਮੰਤਰੀ ਆਪ ਬੈਠਣਗੇ ਰਾਜਨਾਥ ਸਿੰਘ ਜੀ ਬੈਠਣਗੇ ਇਹੋ ਜਿਹੀ ਗੱਲਬਾਤ ਅੱਗੇ ਤੁਰੂਗੀ ਸਰ ਕਿਤੇ ਉਹ ਵਾਅਦਾ ਤਾਂ ਨਹੀਂ ਜੇ ਕਿਤੇ ਕੋਈ ਤਾਲਮੇਲ ਦੀ ਕਮੀ ਰਹੀ ਹੈ ਕੇਪੀ ਸਿੰਘ ਜੀ ਦੂਰ ਹੋ ਜੂਗੀ ਹੁਣ ਜਿਆਨੀ ਸਾਹਿਬ ਨੇ ਤਾਂ ਦੱਸਤਾ ਸਰ ਤਾਲਮੇਲ ਦੀ ਕਮੀ ਹੈਗੀ ਉਹਨਾਂ ਦੇ ਬਿਆਨ ਸੁਣ ਲਿਓ ਸਰ ਅੱਜ ਵਾਲਾ ਵੀ ਅਤੇ ਕੱਲ੍ਹ ਵਾਲਾ ਵੀ ਤੁਸੀਂ ਸੁਣ ਵੀ ਲਏ ਹੋਣੇ ਮੈਨੂੰ ਲੱਗਦਾ ਸਾਬਕਾ ਕੈਬਨਿਟ ਮੰਤਰੀ ਆ ਤੁਹਾਡੇ ਉਹ ਚਲੋ ਉਹਨਾਂ ਦਾ ਵਿਚਾਰ ਹੋ ਸਕਦਾ ਲੇਕਿਨ ਮੈਂ ਪੋਜ਼ਿਟਿਵ ਸਰ ਤਾਲਮੇਲ ਕਮੇਟੀ ਦੇ ਚੇਅਰਮੈਨ ਨੇ ਉਹ ਤੁਸੀਂ ਤਾਲਮੇਲ ਕਮੇਟੀ ਬਣਾਈ 8 ਮੈਂਬਰੀ ਸਰ ਉਹਦੇ ਚੇਅਰਮੈਨ ਨੇ ਸੁਰਜੀਤ ਜਿਆਨੀ ਕੇਪੀ ਸਿੰਘ ਜੀ ਮੈਂ ਤੁਹਾਨੂੰ ਪੋਜ਼ਿਟਿਵ ਗੱਲ ਦੱਸ ਰਿਹਾ ਬਹੁਤ ਚੰਗਾ ਹੋਣ ਜਾ ਰਿਹਾ ਚਲੋ ਹਰਦੀਪ ਸਿੰਘ ਇੰਗਰਾ ਸਰ ਇਹ ਕਿਸਾਨਾਂ ਨੂੰ ਸੱਦਾ ਦੇ ਰਿਹਾ ਗੱਲਬਾਤ ਹੋਊਗੀ ਨਾ ਇਹਨਾਂ ਨੇ ਸਥਾਨ ਦੱਸਿਆ ਨਾ ਸਮਾਂ ਦੱਸਿਆ ਨਾ ਇਹ ਦੱਸਿਆ ਕੌਣ ਮਿਲੂਗਾ ਬਈ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਦਿਆਲ ਸਾਹਿਬ ਇਹਨਾਂ ਦੇ ਮੂੰਹ 'ਚ ਕਿਉਂ ਸ਼ੱਕਰ ਜੇ ਇਹ ਕਿਸਾਨਾਂ ਨੂੰ ਸੱਦ ਕੇ ਗੱਲਬਾਤ ਕਰਨਾ ਚਾਹੁੰਦੇ ਆ ਉਹ ਦੈਟ ਇਜ਼ ਕਰਾਂਗੇ ਦੈਟਸ ਲਾਈਕ ਬਿਲਕੁਲ ਕਰਾਂਗੇ ਐਰੋਗੈਂਟ ਪੋਲੀਟੀਸ਼ੀਅਨ ਦੇ ਡੋਨਟ ਡੂ ਇਟ ਬਟ ਸਟੇਟਸਮੈਨ ਦੇ ਡੂ ਇਟ ਉਹ ਤਾਂ ਵਿਰੋਧੀਆਂ ਨਾਲ ਵੀ ਗੱਲਾਂ ਕਰਦੇ ਆ ਦੁਸ਼ਮਣਾਂ ਨਾਲ ਵੀ ਬੈਠਦੇ ਆ ਉਹਨਾਂ ਦੇ ਫਲੈਗ ਮੀਟਿੰਗਾਂ ਹੁੰਦੀਆਂ ਦੁਸ਼ਮਣਾਂ ਤੇ ਕਿਸਾਨ ਤਾਂ ਸਾਡੇ ਆਪਦੇ ਦੇਸ਼ ਦੇ ਰਹਿਣ ਵਾਲੇ ਆ ਜੇ ਕਰ ਰਹੇ ਆ ਤਾਂ ਬਹੁਤ ਚੰਗੀ ਗੱਲ ਹੈ ਵੀ ਵੈਲਕਮ ਇਟ ਸਾਨੂੰ ਉਹਦੇ ਤੇ ਕੋਈ ਇਤਰਾਜ਼ ਕਰ ਰਹੇ ਆ ਤੇ ਜਦ ਤੱਕ ਤੁਸੀਂ ਦਿੱਲੀ ਦੇ ਮਾਡਲ ਦੀ ਗੱਲ ਕਰਦੇ ਹੋ ਯਾਰ ਕਦੇ ਤੁਸੀਂ ਦਿੱਲੀ ਗਏ ਹੋ 3500-3500 ਕਰੋੜ ਦਾ ਇੱਕ ਪੁਲ ਬਣਦਾ ਸਾਡੀਆਂ ਸਾਰੀਆਂ ਸੜਕਾਂ 3500 ਕਰੋੜ ਦੀਆਂ ਉਹ ਦਿੱਲੀ 'ਚ ਟਾਟਾ ਏਅਰ ਕੰਡੀਸ਼ਨ ਬੱਸਾਂ ਬਣਾਉਂਦਾ ਪੰਜਾਬ ਦੀਆਂ ਜਿਹੜੀਆਂ ਟਾਟਾ RTV ਬਣਾਉਂਦਾ ਉਹਦੇ ਸ਼ੀਸ਼ੇ ਹੈ ਨਹੀਂਗੇ ਪਰਦੇ ਲੱਗੇ ਹੋਏ ਆ ਕਦੇ ਤੁਸੀਂ ਦਿੱਲੀ ਨਾਲ ਸਾਨੂੰ ਕੰਪੇਅਰ ਕਰੋਗੇ ਸਰ ਕੰਪੇਅਰ ਨਹੀਂ ਕਰਦੇ ਸਰ ਚਾਰ ਵਾਰੀ ਹਰਦੀਪ ਸਿੰਘ ਇੰਗਰਾ ਸਾਨੂੰ ਚਲੋ ਕੰਪੇਅਰ ਨਹੀਂ ਕਰਦੇ ਸਰ ਕੰਪੇਅਰ ਨਹੀਂ ਕਰਦੇ ਸਰ ਖਾ ਗਏ 에어ਪੋਰਟ ਖਾ ਗਿਆ ਦਿੱਲੀ ਸਰ ਕੰਪੇਅਰ ਨਹੀਂ ਕਰਦੇ ਇਸਤੇਮਾਲ ਕਰਦਾ ਉਹਨੂੰ ਸਰ ਕੰਪੇਅਰ ਨਹੀਂ ਹਰਦੀਪ ਸਿੰਘ
ਤੁਸੀਂ ਵੀ ਦਿੱਲੀ ਬਹੁਤ ਰਹੇ ਹੋ ਸਰ। ਇੱਕ ਮਿੰਟ ਹਰਦੀਪ ਸਿੰਘ ਜਿਗਰਾ ਸਰ ਸੁਣ ਤਾਂ ਲਓ ਨਾ ਸਰ ਸੁਣ ਲਓ, ਤੁਸੀਂ ਸਵਾਲ ਖੜਾ ਕੀਤਾ ਉਹਨਾਂ ਤੇ, ਸਰ ਪੰਜਾਬ ਵਿੱਚ ਟਰਾਂਸਪੋਰਟ ਮਾਫੀਆ ਹੈ ਜਾਂ ਨਹੀਂ? ਇੱਕ ਮਿੰਟ ਸਰ ਸੁਣ ਲਓ ਸਰ, ਪਰਾਲੀ ਦੀ ਪੋਲੂਸ਼ਨ ਹੈ। ਹਰਦੀਪ ਸਿੰਘ ਜਿਗਰਾ ਸਰ ਸੁਣੋ ਸਰ, 6% ਦਿੱਲੀ ਦੀ ਆਪਦੀ ਪੋਲੂਸ਼ਨ। ਠੀਕ ਹੈ ਸਰ, ਮੈਂ ਮਾਲੀ ਗੱਲ ਤੁਹਾਡੀ, ਹਰਦੀਪ ਸਿੰਘ ਜਿਗਰਾ ਤੁਸੀਂ ਸਰ ਟਾਟਾ ਦੀਆਂ ਬੱਸਾਂ ਜ਼ਿਕਰ ਕੀਤਾ, ਹਰਦੀਪ ਸਿੰਘ ਜਿਗਰਾ ਪੰਜਾਬ ਵਿੱਚ ਟਰਾਂਸਪੋਰਟ ਮਾਫੀਆ ਕਿੰਨੇ ਚਮਕਾਇਆ, ਕਿੰਨੇ ਪਨਪਾਇਆ? ਤੁਹਾਡੀ ਆਵਾਜ਼ ਨਹੀਂ ਆ ਰਹੀ ਕੇਪੀ, ਆਈ ਐਮ ਅਨਏਬਲ ਟੂ ਹੀਅਰ ਯੂ। ਸਰ ਮਾਫੀਆ ਹੈਗਾ ਪੰਜਾਬ 'ਚ? ਹਾਂਜੀ, ਮਾਫੀਆ ਹੈਗਾ ਪੰਜਾਬ 'ਚ, ਟਰਾਂਸਪੋਰਟ ਮਾਫੀਆ ਹੈਗਾ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਬਾਬਜੀਆਂ ਦੇ ਆਈਡੀਆ ਜੜਾਂ ਕੱਢ ਕੇ ਗਿਆ ਅਕਾਲੀ ਦਲ, ਪੱਟੀਆਂ ਬੜੀਆਂ ਮੁਸ਼ਕਿਲ ਤੁਹਾਡੇ ਤੋਂ ਪੱਟੀਆਂ ਨਹੀਂ ਨਾ ਜਾ ਰਹੀਆਂ, ਸਰਕਾਰ ਬੇਬਸ ਹੈ ਨਾ, ਨਹੀਂ ਪੱਟੀਆਂ ਜਾ ਰਹੀਆਂ ਤਾਂ ਛੱਡ ਦਿਓ, ਜਿਆਦਾ ਮੁਸ਼ਕਿਲ ਲੱਗਦੀਆਂ ਤਾਂ ਛੱਡ ਦਿਓ, ਪੱਟੀ ਜਾਂਦੇ ਆ ਹਾਂ, ਪੱਟੋ ਫਿਰ ਇੱਥੇ ਕਿਹੜੀਆਂ ਪੱਟੀਆਂ ਦੱਸ ਦਿਓ। ਪ੍ਰੈਸ ਮਨਜੀਤ ਸਿੰਘ ਠੀਕ ਹੈ ਸਰ, ਠੀਕ ਹੈ ਸਾਹਿਬ, ਦੱਸੋ ਕਿ ਦਿੱਲੀ ਦੇ ਹੋਰ ਕਿੰਨੀ ਗੱਲ ਬਣਦੀ, ਕਿੰਨੇ ਪਰਮਿਟ ਹੁਣ ਤੱਕ ਤੁਸੀਂ ਬਾਦਲਾਂ ਦੇ ਖੋਲੇ ਨੇ? ਕਿੰਨੇ? ਠੀਕ ਹੈ ਦਿਨੇਸ਼ ਛੱਡਾ ਤੁਸੀਂ ਬਾਦਲਾਂ ਦੇ ਮਾਫੀਏ ਦੇ ਕਿਹੜਾ ਮਾਫੀਆ ਖਤਮ ਕਰਤਾ ਹੁਣ? ਡਿਬੇਟ ਮੈਂ ਆਖਰੀ ਸਵਾਲ ਤੁਹਾਨੂੰ ਕਰਨਾ ਚਾਹ ਰਿਹਾ ਪ੍ਰਸਮ ਅਜੀਤ ਸਿੰਘ, ਇਹ ਸੂਬਿਆਂ ਦੀਆਂ ਸਰਕਾਰਾਂ ਕੋਲ ਕਿੰਨਾ ਹੱਲ ਹੈਗਾ ਸਰ, ਉਹ ਸਾਰਿਆਂ ਨੇ ਦੇਖ ਲਿਆ, ਇਹ ਸਿਆਸਤ ਤਾਂ ਆਪਦੇ ਟਰੈਕ ਤੇ ਭਜਦੀ ਫਿਰਦੀ ਹੈ, ਕਿਸਾਨ ਅੰਦੋਲਨ ਸਰ ਕਿੱਥੇ ਖੜਾ ਹੁਣ? ਮੈਂ ਦੇਖੋ ਦੋ ਗੱਲਾਂ ਆ, ਕਿਸਾਨ ਅੰਦੋਲਨ ਵੀ ਮੈਨੂੰ ਲੱਗਦਾ ਬੜੇ ਇੱਕ ਕ੍ਰਿਟੀਕਲ ਜੰਕਚਰ ਦੇ ਉੱਤੇ ਆ। ਜੇ ਕੱਲ ਸਾਰੇ ਭਾਰਤ ਵਿੱਚ ਵੱਡਾ ਹੰਗਾਰਾ ਮਿਲਿਆ ਹੁੰਦਾ, ਜੋ ਮੇਰੇ ਸਾਧਨਾ ਦੇ ਮੁਤਾਬਕ ਜਿੰਨਾ ਕੁ ਮੈਂ ਸਵੇਰ ਦੀ ਇਨਕੁਆਇਰੀਆਂ ਕੀਤੀਆਂ, ਉਹ ਬਹੁਤ ਵੱਡਾ ਹੰਗਾਰਾ ਨਹੀਂ ਮਿਲਿਆ। ਆਪਾਂ ਗੱਲਾਂ ਜਿੰਨੀਆਂ ਮਰਜ਼ੀ ਪਿੱਟਣਾ ਨਹੀਂ ਮਿਲਣਾ, ਪ੍ਰੋਫੈਸਰ ਮਿਲਣਾ ਵੀ ਨਹੀਂਗਾ। ਇੱਕ ਮਿੰਟ ਇਸ ਲਈ ਇਹ ਸਾਰਾ ਜ਼ਿਆਦਾ ਤੋਂ ਜ਼ਿਆਦਾ ਪੰਜਾਬ ਦੇ ਉੱਤੇ, ਪੰਜਾਬ ਦੀ ਕਿਸਾਨੀ ਤੇ ਹੋਰ ਪੈ ਜਾਣਾ, ਜ਼ਿੰਮੇਵਾਰੀ ਵੱਧ ਜਾਣੀ ਹੈ। ਇਸੇ ਲਈ, ਇਸੇ ਕਾਰਨ ਕਰਕੇ ਇਹ ਜਿਹੜੀ ਮੂਵਮੈਂਟ ਚੱਲੀ ਕਿਸਾਨੀ ਦੇ ਮੁੱਦਿਆਂ ਦੇ ਉੱਤੋਂ, ਇਹ ਵੱਧ ਹੀ ਸੂਬਿਆਂ ਨੂੰ ਵੱਧ ਅਧਿਕਾਰਾਂ ਤੇ ਚਲੇ ਜਾਣੀ ਆ। ਇਹੀ ਕਾਰਨ ਮੈਂ ਬੇਨਤੀ ਕਰਦਾ ਕਿ ਭਾਵੇਂ ਉਹ ਬੀਜੇਪੀ ਹੈ, ਭਾਵੇਂ ਉਹ ਇੱਥੇ ਅਕਾਲੀ ਦਲ ਆ, ਭਾਵੇਂ ਆਮ ਆਦਮੀ ਤੇ ਭਾਵੇਂ ਕਾਂਗਰਸ, ਸਾਰੀਆਂ ਪਾਰਟੀਆਂ ਨੂੰ, ਸਾਰੇ ਪੰਜਾਬੀ ਆ, ਇੱਥੋਂ ਦਾ ਨਮਕ ਖਾਂਦੇ, ਇੱਥੋਂ ਦਾ ਪਾਣੀ ਪੀਂਦੇ ਆ, ਇੱਥੋਂ ਦੇ ਇਤਿਹਾਸ ਦੇ ਵਿੱਚੋਂ ਜੰਮੇ ਪਲੇ ਹੋਏ ਆ, ਉਹਨਾਂ ਨੂੰ ਪੰਜਾਬ ਲਈ, ਪੰਜਾਬੀਅਤ ਲਈ ਵੱਧ ਅਧਿਕਾਰਾਂ ਦੀ ਇਹ ਲੜਾਈ ਬਣਨੀ ਆ। ਮੈਂ ਕੱਲ ਮਜਾਰਿਆਂ 'ਚ ਜਾ ਕੇ ਦੇਖ ਲਿਆ, ਉੱਥੇ ਸੁਰਾਂ ਕਿਸਾਨਾਂ ਦੀਆਂ ਵੀ, ਲੀਡਰਾਂ ਦੀਆਂ ਇਹ ਪੈਦਾ ਹੋ ਰਹੀਆਂ। ਇਸ ਲਈ ਤੁਸੀਂ ਇਕੱਲਾ MSP ਦਾ ਕਾਨੂੰਨ ਬਣਾਓ, ਉਹ ਬਣਾਓ, ਠੀਕ ਆ, ਕਰੀ ਚੱਲੋ, ਪਰ ਜੇ ਤੁਸੀਂ ਇਕੱਠੇ ਨਹੀਂ ਹੁੰਦੇ, ਲੋਕ ਮਾਫ ਨਹੀਂ ਕਰਨਗੇ। ਇਹ ਲੜਾਈ ਆਉਣ ਵਾਲੇ ਸਮੇਂ 'ਚ ਸੂਬਿਆਂ ਦੇ ਵੱਧ ਅਧਿਕਾਰਾਂ 'ਤੇ ਹੋ ਕੇ ਨਿਬੜਨੀ ਆ, ਪੰਜਾਬ ਦੇ ਕੰਟੈਕਸਟ ਵਿੱਚ, ਖਾਸ ਕਰਕੇ ਸਾਡੇ ਗੁਆਂਢ 'ਚ ਜੰਮੂ ਤੋਂ ਸਿੱਖ ਲਓ, ਉੱਥੇ ਇਹ ਹਾਲਾਤ ਬਣੀ ਆ, ਇੱਥੇ ਇਹ ਹਾਲਾਤ ਬਣਦੀ ਜਾ ਰਹੀ ਹੈ। ਕੇਪੀ ਚਲੋ, ਬਹੁਤ ਧੰਨਵਾਦ ਪ੍ਰਸਮਜੀਤ ਸਿੰਘ, ਹਰਦੀਪ ਸਿੰਘ ਗਿੰਗਰਾ ਤੁਹਾਡਾ ਬਹੁਤ ਧੰਨਵਾਦ, ਦਿਆਲ ਸੋਢੀ ਤੁਹਾਡਾ ਬਹੁਤ ਧੰਨਵਾਦ, ਦਿਨੇਸ਼ ਚੱਡਾ ਤੁਹਾਡਾ ਬਹੁਤ ਧੰਨਵਾਦ। ਅਸੀਂ ਸਵਾਲ ਸਿਆਸਤ ਤੋਂ ਕੀਤਾ ਸੀ, ਕਿਹੜੇ ਟਰੈਕ 'ਤੇ ਸਿਆਸਤ, ਅਸੀਂ ਇਹ ਵੀ ਸਵਾਲ ਕੀਤਾ ਸੀ ਕਿਸਾਨ ਸੰਘਰਸ਼ ਨੂੰ ਕਿੱਥੇ ਲੈ ਕੇ ਜਾਵੇਗੀ ਇਹ ਸਿਆਸਤ। ਸਵਾਲ ਇੱਥੇ ਆ ਕੇ ਨਿਬੜਦਾ ਪਿਆ ਕਿ ਵੱਧ ਅਧਿਕਾਰਾਂ ਦੀ, ਜਿਹੜੇ ਸੂਬਿਆਂ ਦੇ ਵੱਧ ਅਧਿਕਾਰ ਹੈ ਉਹਨਾਂ ਦੀ ਰਾਖੀ ਹੈ ਜਿਹੜੀ, ਸੰਘੀ ਢਾਂਚੇ ਨੂੰ, ਖੁਦ ਮੁਖਤਿਆਰੀ ਨੂੰ ਬਚਾਉਣ ਦੀ ਜਿਹੜੀ ਲੜਾਈ ਹੈਗੀ ਹੈ, ਇਹ ਲੜਾਈ ਉਸ ਪਾਸੇ ਵੱਲ ਚੱਲ ਰਹੀ ਹੈ। ਪਰ ਕਿਸਾਨ ਅੰਦੋਲਨ ਦੇ ਜ਼ਰੀਏ ਇਹ ਲੜਾਈ ਕਿਤੇ ਸਿਆਸੀ ਤਾਂ ਨਹੀਂ ਬਣ ਕੇ ਰਹਿ ਜਾਏਗੀ, ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ। ਜਿਸ ਤਰੀਕੇ ਨਾਲ ਇਸ ਲੜਾਈ ਨੂੰ ਛੋਟਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ MSP 'ਤੇ ਫੋਕਸ ਕਰਕੇ, ਇਕੱਲਾ MSP ਦਾ ਮੁੱਦਾ ਨਹੀਂ ਹੈਗਾ ਗਾ, MSP ਦਾ ਇਸ਼ੂ ਹੈਗਾ, ਪਰ MSP ਦੇ ਅੰਦਰ ਸਾਰੇ ਇਸ਼ੂ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਇਸ਼ੂ ਦੇ ਵਿਚਾਲੇ ਸਿਆਸੀ ਟਰੈਕ ਦਾ ਮਤਲਬ ਸਾਨੂੰ ਸਮਝਣਾ ਪਵੇਗਾ। ਫਿਲਹਾਲ ਕਿਸਾਨ ਅੰਦੋਲਨ ਚੱਲ ਰਿਹਾ ਅਤੇ 26-27 ਦਾ ਉਹਨਾਂ ਦਾ ਜਿਹੜਾ ਦਿੱਲੀ ਚੱਲੋ ਦਾ ਨਾਰਾ, ਉਸ ਨੂੰ ਸਿਆਸਤ ਦਿੱਲੀ ਚੱਲੋ ਦੇ ਨਾਰੇ ਨੂੰ ਕਿਵੇਂ ਵਰਤਦੀ ਪਈ ਹੈ, ਇਸ ਸਿਆਸਤ ਨੂੰ ਵੀ ਸਮਝਣਾ ਪਵੇਗਾ। ਬਹੁਤ ਧੰਨਵਾਦ।